जिस पह करूं बेनंती मेरा दुख सुख तुझ ही पास। डंडौत बंदन अनिकवाद सर्व कला समरथ डोलन तेरा खो हो प्रभु। नानक दे कर हाथ डोलन तेरा खो हो प्रभु। नानक दे कर हाथ परम सम्मान योग जुगो जुग अटल साहिब श्री गुरु ग्रंथ साहिब सचे पातशाह महाराज जी दी पावन पवित्र हजूरी अंदर ए विशेष गुरमत दीवान सोडी सुल्तान सचे पातशाह तन तन रामदास सतगुरु जी हजूर दे आगमन पुरब नू समर्पित ने और खास करके श्रोमणी गुरुद्वारा प्रबंधक कमेटी सतगुरां दा आगमन पुरब शहर दे वख वख थावां ते गुरमत समागम राही मनाउंदी है। इस विच कीर्तनीय जथे और प्रचारक वीर वख वख प्रकरण विषय सब्जेक्ट ते गुरमत दी विचार आप जी नाल सांझी करदे ने। आओ उसे ही लड़ी अधीन मालक दा शुकर करन लई अज रात्रि दे ए विशेष गुरमत दीवान आयोजित कीते गए। हुणे ही भाई बलविंदर सिंह जी रंगीला आप जी नूं खजूर दी अमृत गुरबाणी और विचार कीर्तन विच सरवण करा के गए और भाई साहब शब्द गायन कर रहे सन। राज जोग तखत दियन गुरु रामदास। आओ इस अमृत बचन नूं आधार बना के आप जी दे सन्मुख कुछ बेनतियां कर सका। कोई भी रसना
हजूर दी बख्शिश कीती फतेह तो विरवी वांझी ना रहे। प्यार अदब सहित गुरु फतेह स्वीकार करो और उच्चारण करो जी वाहेगुरु जी का खालसा वाहेगुरु जी की फतेह। सतगुरु गुरु रामदास महाराज उन्हां दी अमृत सिफत हर रोज इस धरती दे उत्ते खुंदी है और खास करके गुरु रामदास जी एक शब्द वर्तने का के सोडी सुल्तान जहां असी शब्द की वरतों करने हैं सच्चा पातशाह। और खास करके भाई गुरदास साहब ने इस अमृत बचन नू जा इस शब्द नू अपनी रचना विच हजूर दी सिफत वजो लिखिया है कि पूर्ण ताल खटाया अमृत सर विच जोत जगावै बैठा सोटी पातशाह रामदास सतगुरु कहावै। हुण इत्थे शब्द बैठा सोडी पातशाह है, जे असी पातशाह लफ्ज़ की गहराई भी जाइए बस अज यही बेनती करनी है पावां के कई दिन निरंतर मंजी साहब दीवान अस्थान ते सतगुरु तरस करके आप ही सेवा लेंदे रहे। हुण उत्थे उन्हां शब्द वरते है कि बैठा सोडी पातशाह रामदास सतगुरु कहावै कि सोडी पातशाह धन गुरु रामदास जिन्हां नूं कहा जांदा है वो अमृतसर दी धरती ते ताल नूं पूर्ण रूप विच खटा के पट के इत्थे रूहानियत दी जोत बाल के बैठे। जिहड़ा शब्द पातशाह है इस शब्द नाल बड़ियां होर चीज़ां जुड़ियां होईयां। आप जी देखो भावें एक बार इस संबंधी मैं अर्ज कीती सी पातशाह लई सब तो पहला सिंघासन होना बहुत जरूरी है। दूसरा पातशाह दा दरबार होना अत लाजमी है। तीसरा पातशाह सामने झुकण वाली सल्तनत प्रजा दा होना अत लाजमी है। चौथा कि पातशाह दी जबान तो हुक्म निकले ते उस हुक्म नू सत बचन करके स्वीकार कर लेना भी अत लाजमी है। सुनियो ये शब्द क्यों है सोडी पातशाह, ये एवें नहीं सिफत कीती। हजूर गुरु ग्रंथ साहब की बाणी च असी जदों पाठ करने हैं जिस परम सच नू अकाल पुरख वाहिगुरु एको ओंकार कहने हैं गुरु ग्रंथ साहिब विच उस परिपूर्ण परमात्मा दे संबंध विच हालांकि उहदा कोई रूप नहीं कोई रेख नहीं कोई रंग नहीं पर जदों सरगुण रूप विच उहदा जिक्र किया जाता है तो परमात्मा दे सिंघासन का जिक्र किया है परमात्मा दे दरबार का जिक्र किया है परमात्मा दे इत्थों तक चंदोवे ते छत्र का जिक्र किया है ते सच एवे के गुरु ग्रंथ साहिब दी अमृत गुरबाणी च परमात्मा दी चवर दा जिक्र भी कीता गया। सुनियो ये सच्चा पातशाह क्यों है। महाराज जी दे शब्द असी पढ़ने आ वड्डा तेरा दरबार सच्चा तुद तख्त, क्योंकि तख्त ते दरबार दा आपसी बड़ा रिश्ता है। जे तख्त वाले कोल दरबार ही नहीं ते ओ पातशाह किवें, ते जे दरबार वाले दे कोल तख्त ही कोई नहीं तो पातशाह किवें। हालांकि गुरु ग्रंथ साहिब च एक शब्द महाराज जी ने होर वरत्या है, कहन लगे क्या सुल्तान सलाम विखूणा अंधी कोठी तेरा नाम नहीं। जे कहावे पातशाह कहावे सुल्तान पर सुल्तान नू कोई मत्था टेकन वाला कोई सलाम करन वाला ही ना होवे, वो केवल नाम दा सुल्तान हो सकता है। सुल्तान ता ओ वे जिदा नाम लेंदिया सारी सारियां दा सी चुक जांदा। हजूर सच्चे पातशाह ने गुरु ग्रंथ साहिब दी बाणी च
परमात्मा दे दरबार दा जिक्र कीता ते असी अमृत बचन पढ़ने आ, वड्डा तेरा दरबार सच्चा तुद तख्त सिर शाह पातशाह। देखो परमात्मा ली शब्द पातशाह वरत्या, सिर शाह पातशाह, वड्डा तेरा दरबार सच्चा सुद तख्त सिर शाह पातशाह, नेचल चौर छत, तेरा छतर भी नेचल कह ते तेरा चवर भी नेचल कह। इहदा एक कारण है, नेचल शब्द क्यों वरत्या है, जितने भी दुनिया के बादशाह ने मैं अर्ज करनी उन्हां लई शब्द भी पातशाह वरत्या जांदा। थोड़ा जा आओ एक पाख आपां लै लईए, फिर बैठा सोढ़ी पातशाह हजूर दी सिब सब कुछ आपां देखांगे। दुनिया के जितने पातशाह ने उन्हां दे सिर दे उत्ते छतर झुलदे सन, उन्हां दे उपर चौर भी कीता जांदा सी, ते अक्सर बादशाहां दे उत्ते चौर करन वाले दो इंसान हुंदे सन, खब्बे ते सज्जे खलो के चौर करदे सन। जदों बादशाह तुरदा सी ते कुदरती तौर ते रस्ते विच खलोते कोई लोक भय दे नाल डर दे मारे अपने हथ जोड़ के पातशाह दे सामने सिर झुका देंदे सन, पर याद रखियो अंदर दी शरदा नाल नहीं, सिर्फ एक शरीरक भय करके उस दे डर करके सीस झुकांदे सन। पर उन्हां दे दरबार निश्चल नहीं, उन्हां दे तख्त निश्चल नहीं, उन्हां दे सच एवे के चंदोवे निश्चल नहीं। अज इस हिंदुस्तान की धरती ते मैं शब्द वरता, अनेकां बादशाह होए, अनेकां राजे होए, अनेकां महाराजे होए, अनेकां पातशाह होए, उन्हां दे नाम उपर किले जरूर मिलणगे, उन्हां दे नाम उपर शहर जरूर मिलणगे, पर कोई बादशाह ऐसा नहीं कि जिदे किले विच सवेरे शाम इन्ना वड्डा इकट्ठ होवे कि उहदी गैर हाजरी विच भी लोक उहनूं अदब नाल सीस झुकांदे को, किसे दा नहीं। राजस्थान विच राजियां दे बड़े किले, जयपुर चले जाओ सिर्फ एक खंडरात ही भसदा है। मैं बेनती करांगा दुनिया के जितने भी बादशाह ने उन्हां दे सिंघासन ने, उन्हां दे चवर ने, उन्हां दे छतर ने, उन्हां दे दरबार ने, पर सच ये वे कि अज केवल बीते कोई दी कहानी बन के रह गए, उन्हां दा कोई नाम भी लैण नूं तैयार नहीं। मैं गुरु ग्रंथ साहिब चो एक दो बेनतियां आप नूं करनियां ने। सब तो पहले ने बाबा फरीद साहब, जेडे इहो जे बादशाहां दा जिक्र करदे, असी एक दुनियावी पक्ष पहला लै लिया फिर गुरु रामदास दा जिक्र करदे। उन्हां दा एक शलोक है, वह शलोक है पास दमामे छत शेर भेरी सडो रड, लफ्ज उन्होंने भी यही ने, पास दमामे छत शेर भेरी सडो रड, जाए सुते जीरान में थिए अतीमा गड। ये अर्थ थोड़े जे दास कर देंदा है कि जदों बादशाह तुरदा है अपने महल चो निकलदा सी ते सब तो पहला उहदे नाम ते नगारा वजदा सी, नगारे दी आवाज नाल उस दे नाल उच्ची आवाज भी शब्द वरत्या जांदा सी, जहां पना हर दो आलम शाह, शहन शाह, प्रजा पालक, रिजक दाता पधार रहे हैं, ये शब्द वरते जांदे सन। महाराज कहिंदे आ गुरु ग्रंथ साहिब कि जेड़ा बादशाह तुरदा सी उहदे अगे नगारे वजदे सन, ते जदों सिंघासन ते बैठदा सी उहदे सिर दे उपर सोने दा छतर हुंदा सी, चंदोवा हुंदा सी, ते जदों दरबार विच उहने बैठ जाणा ते उहदियां सिफतां करन वाले कवि जिहड़े ने उह रड छंद दे विच सिफत करदे सन। भाई साहिब नूं पता है सवैयां विच इक चाल रड है, छंद आउंदा है, असल च नाम छंद दा है रड। महाराज कहिंदे आ पास दमामे छत सिर भेरी सडो रड, जिन्हां बादशाहां दे अगे नगारे वजदे सन, चंदोवे सन, जिन्हां दे चवर छतर सन, सच ये वे कि अज वह जमीन दे विच शमशान भूमि विच दफना दिते गए, उन्हां दे नगारे कोल पए ने, सिर्फ म्यूजियम विच पए ने, उन्हां दे नाम दा कदी नगारा नहीं वजदा। सच ये वे उन्हां दे छतर, उन्हां दे चंदोए पहली गल तां मिलदे ही नहीं, जे किते मिलदे होणगे हो सकदा किसे थां ते लपेट के रखे होण, ओहो जी लिश कोई नहीं जिहड़ी बादशाह दे वेले हुंदी सी। दूसरी गल, जदों बादशाह दरबार विच आउंदा सी
ਤੇ ਕਵੀ ਖਲੋ ਕੇ ਰੱਡ ਚਾਲ ਵਿੱਚ, ਰੱਡ ਛੰਦ ਦੀ ਚਾਲ ਵਿੱਚ ਉਹਦੀਆਂ ਸਿਫਤਾਂ ਦੇ ਗੀਤ ਗਾਉਂਦੇ ਸਨ। ਮੈਂ ਕਹਿੰਦਾ ਕਮਾਲ ਦਾ ਸ਼ਬਦ ਢੁਕਦਾ ਗੁਰੂ ਰਾਮਦਾਸ ਦੇ ਦਰਬਾਰ ਨਾਲ। ਬਾਬਾ ਫਰੀਦ ਕਹਿੰਦੇ ਨੇ ਅੱਜ ਉਹ ਕਬਰਾਂ ਵਿੱਚ ਪਏ ਨੇ, ਨਗਾਰੇ ਵਜਾਉਣ ਵਾਲਾ ਕੋਈ ਨਹੀਂ, ਛਤਰ ਝੁਲਾਉਣ ਵਾਲਾ ਕੋਈ ਨਹੀਂ, ਉਹਨਾਂ ਦੀ ਸਿਫਤ ਵਿੱਚ ਖਲੋ ਕੇ ਰੱਡ ਛੰਦ ਦੀ ਚਾਲ ਵਿੱਚ ਕੋਈ ਗਾਉਣ ਵਾਲਾ ਨਹੀਂ। ਸੱਚ ਐਵੇਂ ਉਹ ਅੱਜ ਇਸ ਤਰ੍ਹਾਂ ਕਬਰਾਂ ਵਿੱਚ ਪਏ ਨੇ ਜਿਵੇਂ ਯਤੀਮ ਨੂੰ ਘਰੋਂ ਬਾਹਰ ਕੱਢ ਦਿੱਤਾ ਜਾਂਦਾ। ਅਤੀਮਾਂ ਦਾ ਲਫ਼ਜ਼ੀ ਅਰਥ ਹੈ ਯਤੀਮਾਂ। ਪਾਸ ਦਮਾਮੇ ਛੱਤ ਸਿਰ ਭੇਰੀ ਛੱਡੋ ਰੱਡ, ਜਾਏ ਸੁੱਤੇ ਜੀਰਾਨ ਮੈਂ ਥੀਏ ਅਤੀਮਾਂ ਗੱਡ। ਉਹ ਯਤੀਮਾਂ ਦੀ ਤਰ੍ਹਾਂ ਧਰਤੀ ਵਿੱਚ ਗੱਢ ਦਿੱਤੇ ਗਏ। ਇਹ ਨੇ ਦੁਨੀਆਂ ਦੇ ਬਾਦਸ਼ਾਹ। ਇਸ ਤੋਂ ਅਗਲੀ ਬੇਨਤੀ, ਗੁਰੂ ਗ੍ਰੰਥ ਸਾਹਿਬ ਜੀ ਨੇ ਜਦੋਂ ਰਾਜੇ ਦਾ ਪਾਤਸ਼ਾਹ ਦਾ ਜ਼ਿਕਰ ਕੀਤਾ, ਸਾਰੇ ਗੁਰੂ ਗ੍ਰੰਥ ਸਾਹਿਬ ਵਿੱਚ ਕਿਸੇ ਵੀ ਦੁਨਿਆਵੀ ਬਾਦਸ਼ਾਹ ਦੀ ਸਿਫਤ ਵਿੱਚ ਇੱਕ ਵੀ ਸ਼ਬਦ ਨਹੀਂ ਲਿਖਿਆ ਗਿਆ। ਹਾਂ, ਇਹ ਜ਼ਰੂਰ ਕਿਹਾ ਰਾਜੇ ਚੁਲੀ ਨਿਆਬ ਕੀ, ਪਰ ਨਿੱਜੀ ਨਾਮ ਲੈ ਕੇ ਕਿਸੇ ਰਾਜੇ ਦੀ ਸਿਫਤ ਨਹੀਂ। ਆਪ ਮੈਂ ਜੇ ਭੁੱਲਾਂ ਮੈਨੂੰ ਜ਼ਰੂਰ ਦੱਸਿਓ, ਕਿਸੇ ਦੁਨਿਆਵੀ ਰਾਜੇ ਦੀ ਨਿੱਜੀ ਨਾਮ ਲੈ ਕੇ। ਹਾਂ, ਕ੍ਰਿਸ਼ਨ ਜੀ ਅਵਤਾਰੀ ਪੁਰਸ਼ ਨੇ ਪਰ ਰਾਜੇ ਨੇ, ਸ਼੍ਰੀ ਰਾਮ ਚੰਦਰ ਜੀ ਅਵਤਾਰੀ ਪੁਰਸ਼ ਨੇ ਪਰ ਰਾਜੇ ਨੇ, ਪਰ ਦੁਨੀਆਂ ਦੇ ਕਿਸੇ ਕੂੜੇ ਬਾਦਸ਼ਾਹ ਦਾ ਕੋਈ ਬਚਨ ਗੁਰੂ ਗ੍ਰੰਥ ਸਾਹਿਬ ਦਿਖਾ ਦਿਓ ਲਿਖਿਆ ਹੋਵੇ ਕਿ ਫਲਾਣੇ ਬਾਦਸ਼ਾਹ ਦੀ ਸਿਫਤ ਵਿੱਚ ਇਹ ਬੋਲ ਲਿਖੇ ਗਏ। ਹਾਂ, ਬਾਬਰਲੀ ਸ਼ਬਦ ਜੇ ਨਿੱਜੀ ਨਾਮ ਵਰਤਿਆ ਬਾਬਰਲੀ ਵਰਤਿਆ, ਹਾਲਾਂਕਿ ਕਈ ਸ਼ਬਦ ਐਸੇ ਨੇ ਜਿਨ੍ਹਾਂ ਵਿੱਚ ਬਾਦਸ਼ਾਹ ਦੇ ਤਸ਼ੱਦਦ ਦਾ ਜ਼ਿਕਰ ਕਰੇ। ਆ ਭੁਜਾ ਬਾਂਧ ਭਿਲਾ ਕਰ ਡਾਰਿਓ, ਕਬੀਰ ਸਾਹਿਬ ਨੂੰ ਤਸੀਹੇ ਦਿੱਤੇ ਗਏ ਹਾਥੀ ਅੱਗੇ ਸੱਟ ਕੇ, ਨਾਮਦੇਵ ਜੀ ਨੂੰ ਤਸੀਹੇ ਦਿੱਤੇ ਗਏ, ਪਰ ਉਹਦੇ ਵਿੱਚ ਸ਼ਬਦ ਸੁਲਤਾਨ ਵਰਤਿਆ ਪਰ ਨਿੱਜੀ ਨਾਮ ਨਹੀਂ ਵਰਤਿਆ। ਪਰ ਗੁਰੂ ਨਾਨਕ ਸਾਹਿਬ ਨੇ ਇੱਕ ਸ਼ਬਦ ਵਰਤਿਆ ਬਾਬਰ, ਅਤੇ ਇਹ ਵੀ ਬੇਨਤੀ ਆਪ ਜੀ ਨੂੰ ਕਰਦੇ ਹਾਂ। ਚਾਰ ਸ਼ਬਦ ਅਸੀਂ ਗੁਰੂ ਗ੍ਰੰਥ ਸਾਹਿਬ 'ਚ ਪੜ੍ਹਨੇ, ਖਾਸ ਕਰਕੇ ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ, ਪਾਪ ਕੀ ਜੰਜ ਲੈ ਕਾਬਲੋਂ ਧਾਇਆ, ਜੋਰੀ ਮੰਗੈ ਦਾਨ ਵੇ ਲਾਲੋ। ਇਸੇ ਤਰ੍ਹਾਂ ਸ਼ਬਦ ਜਦੋਂ ਅਸੀਂ ਪੜ੍ਹਨੇ, ਇੱਕ ਬਚਨ ਇਹਨਾਂ ਚਾਰਾਂ ਬਚਨਾਂ 'ਚ ਆਉਂਦਾ ਸ਼ਬਦਾਂ 'ਚ ਕਿ ਬਾਏ ਬਾਬਰ ਬਾਣੀ ਫਿਰ ਗਈ, ਕੋਇਰ ਨਾ ਰੋਟੀ ਖਾਏ। ਅਤੇ ਇਹ ਵੀ ਦਾਸ ਨੇ ਬੇਨਤੀ ਕੀਤੀ ਸੀ ਕਿ ਬਾਬਰ ਬਾਣੀ ਦੇ ਸ਼ਬਦ ਨਹੀਂ, ਬਾਬਰ ਬਾਣੀ ਸ਼ਬਦ ਜਿਹੜਾ ਜ਼ੁਲਮ ਦਾ ਲਖਾਇਕ ਹੈ। ਬਾਬਰ ਬਾਣੀ ਫਿਰ ਗਈ, ਇਹ ਖਸਮ ਕੀ ਬਾਣੀ ਅਰਥ ਨਹੀਂ ਹੋਣਗੇ, ਇਹ ਧੁਰ ਕੀ ਬਾਣੀ ਅਰਥ ਨਹੀਂ ਹੋਣਗੇ, ਇਹ ਅਰਥ ਨੇ ਕਿ ਬਾਬਰ ਦੇ ਜ਼ੁਲਮ ਦੇ ਬੋਲ, ਬਾਬਰ ਬਾਣੀ ਫਿਰ ਗਈ ਕੋਇਰ ਨਾ ਰੋਟੀ ਖਾਏ। ਹੁਣ ਰਾਜਕੁਮਾਰਾਂ ਨੂੰ ਵੀ ਰੋਟੀ ਨਸੀਬ ਨਹੀਂ ਹੁੰਦੀ। ਮੈਂ ਬੇਨਤੀ ਕਰਾਂ ਗੁਰਮੁਖੋ, ਪੂਰੇ ਗੁਰੂ ਗ੍ਰੰਥ ਸਾਹਿਬ 'ਚ ਕਿਸੇ ਬਾਦਸ਼ਾਹ ਦੇ ਸਿਫਤ ਦੇ ਬੋਲ ਨਹੀਂ। ਹਾਂ, ਜਦੋਂ ਦੁਨੀਆਂ ਦੇ ਬਾਦਸ਼ਾਹ ਦਾ ਕਿਤੇ ਜ਼ਿਕਰ ਹੁੰਦਾ ਹੈ, ਗੁਰੂ ਗ੍ਰੰਥ ਸਾਹਿਬ ਇੱਕੋਦਮ ਸੱਚੇ ਪਾਤਸ਼ਾਹ ਦਾ ਜ਼ਿਕਰ ਕਰਦਾ। ਕਬੀਰ ਸਾਹਿਬ ਦਾ ਬਚਨ ਹੈ, ਕੋਊ ਹਰ ਸਮਾਨ ਨਹੀਂ ਰਾਜਾ, ਇਹ ਭੂਪਤ ਸਭ ਦਿਵਸ ਚਾਰ ਕੇ ਝੂਠੇ ਕਰਤ ਦਿਵਾਜਾ। ਉੱਥੇ ਦੁਨੀਆਂ ਦੇ ਰਾਜੇ ਨੂੰ, ਦੁਨੀਆਂ ਦੇ ਬਾਦਸ਼ਾਹ ਨੂੰ ਝੂਠਾ ਬਾਦਸ਼ਾਹ ਸ਼ਬਦ ਮਹਾਰਾਜ ਜੀ ਨੇ ਵਰਤਿਆ। ਜਾਂ ਅਸੀਂ ਇੱਕ ਪਾਠ ਕਰਨੇ ਕਿ ਰਾਜੇ ਰਈਅਤ ਸਿਕਦਾਰ ਕੋਈ ਨਾ ਰਹੇ ਸੀ, ਉਹ ਹੱਟ ਪੱਟਣ ਬਾਜ਼ਾਰ ਹੁਕਮੀ ਢੈਸੀਓ, ਪੱਕੇ ਬੰਕ ਦੁਆਰ ਮੂਰਖ ਜਾਣੇ ਆਪਣੇ, ਦਰ ਭਰੇ ਭੰਡਾਰ ਰੀਤੇ ਇੱਕ ਖਣੇ, ਤਾਜੀ ਰਥ ਤੁਕਾਰ ਹਾਥੀ ਪਾਖਰੇ, ਬਾਗ ਮਿਲ ਕਰ ਬਾਰ ਕਿੱਥੇ ਸੈ ਆਪਣੇ, ਤੰਬੂ ਪਲੰਗ ਨਿਵਾਰ ਸਰਾਇਚੇ ਲਾਲਤੀ, ਨਾਨਕ ਸੱਚ ਦਾ ਤਾਰ ਸ਼ਨਾਖਤ ਕੁਦਰਤੀ। ਮੈਂ ਚਲੋ ਸ਼ਬਦ ਪੜ੍ਹ ਦਿੱਤਾ, ਮੈਂ ਅਰਥ ਯਾਦ ਨਹੀਂ ਕਰਾਂਗਾ। ਮੇਰਾ ਖਿਆਲ ਇਹ ਸਾਰੇ ਸ਼ਬਦ ਵਿੱਚ ਆ ਗਏ ਜਿਹੜੇ ਅੱਜ ਗੁਰੂ ਰਾਮਦਾਸ ਦੇ ਦਰਬਾਰ 'ਚ ਵਰਤੇ ਜਾਂਦੇ। ਫਿਰ ਸੁਣਿਓ, ਰਾਜੇ ਰਈਅਤ ਸਿਕਦਾਰ, ਨਾ ਪਰਜਾ ਨਾ ਰਾਜੇ, ਨਾ ਰਾਜਿਆਂ ਦੇ ਅਗਲੇ ਚੌਧਰੀ ਸਰਦਾਰ, ਰਾਜੇ ਰਈਅਤ ਸਿਕਦਾਰ ਕੋਈ ਨਾ ਰਹੇ ਸੀ, ਉਹ ਹੱਟ ਪੱਟਣ ਬਾਜ਼ਾਰ ਹੁਕਮੀ ਢੈਸੀਓ, ਪੱਕੇ ਬੰਕ ਦੁਆਰ ਮੂਰਖ ਜਾਣੇ ਆਪਣੇ, ਜਿਹੜੇ ਉਹਨੇ ਮਹੱਲ ਬਣਾਏ, ਜਿਹੜੇ ਉਹਨੇ ਬਾਜ਼ਾਰ ਬਣਾਏ, ਜਿਹੜੇ ਪੱਕੇ ਚੂਨੇ ਦੇ ਉਹਨੇ ਕਿਲੇ ਬਣਾਏ। ਗੁਰੂ ਗ੍ਰੰਥ ਸਾਹਿਬ ਕਹਿੰਦੇ ਅੱਜ ਉਹ ਵੀ ਖੰਡਰਾਤ ਹੋਏ ਪਏ। ਸੁਣਿਓ ਧਿਆਨ ਨਾਲ, ਆਪਾਂ ਆਉਣਾ ਸੋਢੀ ਪਾਤਸ਼ਾਹ, ਬੈਠਾ ਸੋਢੀ ਪਾਤਸ਼ਾਹ, ਅਤੇ ਇਹ ਸ਼ਬਦ ਭਾਈ ਸਾਹਿਬ ਨੇ, ਇਹ ਵਾਰ ਸਦੀਆਂ ਪਹਿਲਾਂ ਲਿਖੀ ਹੈ, ਇਹ ਅੱਜ ਦੀ ਨਹੀਂ, ਸਦੀਆਂ ਪਹਿਲੀਆਂ ਲਿਖੀਆਂ ਹੋਈਆਂ ਸਤਰਾਂ ਅਸੀਂ ਪੜ੍ਹਨੇ। ਫਿਰ ਬੇਨਤੀ ਕਰਾਂਗਾ, ਪੱਕੇ ਬੰਕ ਦੁਆਰ ਮੂਰਖ ਜਾਣੇ ਆਪਣੇ, ਦਰਬ ਭਰੇ ਭੰਡਾਰ ਰੀਤੇ ਹਿੱਕ ਖਿਣੇ,
ਜਿਹੜੇ ਪੈਸਿਆਂ ਨਾਲ ਭਰੇ ਪਏ ਖਜ਼ਾਨੇ ਸਨ ਇੱਕ ਖਿਨ ਦੇ ਵਿੱਚ ਸਾਰੇ ਖਤਮ ਹੋ ਗਏ। ਦਰ ਭਰੇ ਭੰਡਾਰ ਰੀਤੇ ਗਏ ਖਣੇ, ਤਾਜੀ ਰੱਥ ਤੁਖਾਰ ਹਾਥੀ ਪਾਖਰੇ। ਕਿੱਥੇ ਚਲੇ ਗਏ ਉਹਨਾਂ ਦੇ ਰੱਥ, ਕਿੱਥੇ ਚਲੇ ਗਏ ਉਹਨਾਂ ਦੇ ਘੋੜੇ, ਕਿੱਥੇ ਚਲੇ ਗਏ ਉਹਨਾਂ ਦੇ ਤੰਬੂ, ਕਿੱਥੇ ਚਲੇ ਗਏ ਉਹਨਾਂ ਦੇ ਚੰਦੋਵੇ। ਗੁਰੂ ਗ੍ਰੰਥ ਸਾਹਿਬ ਚ ਹਜ਼ੂਰ ਕਹਿੰਦੇ ਨੇ ਇੰਨੇ ਸ਼ਕਤੀਸ਼ਾਲੀ ਬੰਦੇ ਜਿਨ੍ਹਾਂ ਦੇ ਕਿਲੇ, ਜਿਨ੍ਹਾਂ ਦੇ ਖਜ਼ਾਨੇ, ਜਿਨ੍ਹਾਂ ਦੇ ਹਾਥੀ, ਜਿਨ੍ਹਾਂ ਦੇ ਊਠ, ਜਿਨ੍ਹਾਂ ਦੇ ਘੋੜੇ, ਅੱਜ ਸਭ ਕੁਝ ਹੀ ਖਤਮ ਹੋ ਚੁੱਕਾ ਹੈ। ਸੱਚ ਇਹ ਇੱਕ ਬੀਤੇ ਹੋਏ ਦੀ ਨਿੱਕੀ ਜੀ ਸਟੋਰੀ ਬਣ ਕੇ ਰਹਿ ਗਿਆ, ਕਹਾਣੀ ਹੈ ਸੁਣਿਓ। ਪਰ ਗੁਰੂ ਗ੍ਰੰਥ ਸਾਹਿਬ ਚ ਸਭ ਤੋਂ ਪਹਿਲੀ ਗੱਲ, ਪਾਤਸ਼ਾਹ ਜਦ ਜਦੋਂ ਸ਼ਬਦ ਆਇਆ, ਕੰਸੈਪਟ ਆਇਆ, ਸਭ ਤੋਂ ਪਹਿਲਾਂ ਪਾਤਸ਼ਾਹ ਸ਼ਬਦ ਦੀ ਵਰਤੋਂ ਖੁਦ ਗੁਰੂ ਨਾਨਕ ਸਾਹਿਬ ਨੇ ਕੀਤੀ। ਆਪ ਜੀ ਰੋਜ਼ ਪਾਠ ਕਰਦੇ ਹੋ, ਇੱਕ ਤਾਂ ਸੋਦਰ ਦੀ ਉਸ ਪਵਿੱਤਰ ਪੌੜੀ ਵਿੱਚ ਅਤੇ ਸੋਦਰ ਦੇ ਸ਼ਬਦ ਵਿੱਚ ਵੀ, ਸੋ ਪਾਤਸ਼ਾਹ ਸ਼ਾਹ ਪਾਤ ਸਾਹਿਬ, ਜਪਜੀ ਸਾਹਿਬ ਵਿੱਚ ਇਹ ਪਾਤ ਸਾਹਿਬ, ਸੋ ਪਾਤਸ਼ਾਹ ਸ਼ਾਹ ਪਾਤ ਸਾਹਿਬ ਨਾਨਕ ਰਹਿਣ ਰਜ਼ਾਈ, ਉਹਦੇ ਵਿੱਚ ਪਰਮਾਤਮਾ ਨੂੰ ਪਾਤਸ਼ਾਹ ਦਾ ਪਾਤਸ਼ਾਹ ਕਿਹਾ। ਦੂਸਰਾ, ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਨ ਵਾਲੇ ਗੁਰਸਿੱਖੋ, ਜਿੱਥੇ ਪਰਮਾਤਮਾ ਲਈ ਸ਼ਬਦ ਪਾਤਸ਼ਾਹ ਵਰਤਿਆ, ਪਾਤ ਸਾਹਿਬ ਵਰਤਿਆ, ਉੱਥੇ ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਸਮਰੱਥ ਸਤਿਗੁਰੂ ਲਈ ਵੀ ਸ਼ਬਦ ਪਾਤਸ਼ਾਹ ਵਰਤਿਆ। ਅਸੀਂ ਰੋਜ਼ ਅੰਮ੍ਰਿਤਸਰ, ਖਾਸ ਕਰਕੇ ਸਵੇਰੇ ਅੰਮ੍ਰਿਤ ਵੇਲੇ ਜਦੋਂ ਪ੍ਰਕਾਸ਼ ਹੁੰਦਾ, ਇਹ ਸ਼ਬਦ ਸੁਣਨੇ ਆ, ਸੱਜਣ ਸੱਚਾ ਪਾਤਸ਼ਾਹ। ਪਿਆਰਿਓ, ਉਹ ਸਤਿਗੁਰੂ ਵਾਸਤੇ ਹੈ, ਪਰਮਾਤਮਾ ਲਈ ਸ਼ਬਦ ਪਾਤਸ਼ਾਹ ਸੁਣੀ ਜਾਇਓ। ਉਹਦਾ ਦਰਬਾਰ ਖਤਮ ਨਹੀਂ ਹੋਣਾ, ਉਹਦਾ ਤਖਤ ਖਤਮ ਨਹੀਂ ਹੋਣਾ, ਉਹਦੇ ਚੰਦੋਵੇ ਨੇ ਖਤਮ ਨਹੀਂ ਹੋਣਾ, ਉਹਦੀ ਰਾਇਆ ਨੇ ਖਤਮ ਨਹੀਂ ਹੋਣਾ, ਉਹਦੇ ਨਗਾਰੇ ਨੇ ਖਤਮ ਨਹੀਂ ਹੋਣਾ, ਉਹਦੇ ਪੇਸ਼ਕਾਰੇ ਰੱਡ ਛੰਦ ਵਿੱਚ ਗਾਉਣ ਵਾਲਿਆਂ ਨੇ ਖਤਮ ਨਹੀਂ ਹੋਣਾ। ਪਰ ਦੁਨੀਆਂ ਦੇ ਪਾਤਸ਼ਾਹ ਚੀਜ਼ਾਂ ਸਾਰੀਆਂ ਇਹੀ ਵਰਤਦੇ ਸਨ, ਨਾ ਉਹਨਾਂ ਦੀਆਂ ਚੀਜ਼ਾਂ ਰਹਿ ਗਈਆਂ ਅਤੇ ਨਾ ਉਹਨਾਂ ਦਾ ਨਾਮ ਰਿਹਾ। ਮਹਾਰਾਜ ਜੀ ਨੇ ਸ਼ਬਦ ਵਰਤਿਆ, ਸੋ ਪਾਤਸ਼ਾਹ ਸ਼ਾਹ ਪਾਤ ਸਾਹਿਬ, ਫਿਰ ਗੁਰੂ ਲਈ ਵਰਤਿਆ ਕਿ ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦੇ ਸ਼ਾਹ, ਜਿਸ ਪਾਸ ਬੈਠਿਆ ਸੋਹੀ ਹੈ ਸਭਨਾ ਦਾ ਵੇਸ਼ਾਹ। ਭਾਈ ਸਾਹਿਬ ਜੀ ਨੇ ਸ਼ਬਦ ਵਰਤਿਆ, ਗੁਰਦਾਸ ਸਾਹਿਬ ਜੀ, ਸਤਿਗੁਰ ਸੱਚਾ ਪਾਤਸ਼ਾਹ, ਪਾਤਸ਼ਾਹ ਪਾਤਸ਼ਾਹ ਜੁਹਾਰੀ ਸ਼ਬਦ ਵਰਤਦੇ ਨੇ ਕਿ ਗੁਰੂ ਪਾਤਸ਼ਾਹ ਦਾ ਪਾਤਸ਼ਾਹ ਹੈ, ਮੈਂ ਉਹਦੇ ਸਨਮੁੱਖ ਖਲੋ ਕੇ ਮੱਥਾ ਟੇਕਣਾ। ਮੈਂ ਸਿਰਫ ਗੁਰੂ ਰਾਮਦਾਸ ਦੀ ਸਿਫਤ ਵਿੱਚ ਆਉਣਾ, ਇੰਨੀ ਕੁ ਗੱਲ ਕਹਿ ਸਕਾਂ ਕਿ ਇੱਕ ਪਾਸੇ ਦੁਨੀਆਂ ਦੇ ਬਾਦਸ਼ਾਹ ਨੇ, ਦੂਜੇ ਪਾਸੇ ਸੱਚਾ ਪਾਤਸ਼ਾਹ ਧੰਨ ਗੁਰੂ ਰਾਮਦਾਸ ਹੈ। ਸਿਰਫ ਇਸ ਗੱਲ ਨੂੰ ਮਨ ਨੂੰ ਸਮਝਾਉਣ ਲਈ ਦੇਖੋ, ਜਿੱਥੇ ਪਰਮਾਤਮਾ ਨੂੰ ਪਾਤਸ਼ਾਹ ਕਿਹਾ, ਸਤਿਗੁਰੂ ਨੂੰ ਪਾਤਸ਼ਾਹ ਕਿਹਾ, ਗੁਰਮੁਖੋ ਉੱਥੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਸਿੱਖ ਨੂੰ ਵੀ ਪਾਤਸ਼ਾਹ ਕਿਹਾ। ਇਹ ਹਾਲਾਂਕਿ ਅਸੀਂ ਵਰਤਦੇ ਨਹੀਂ ਸ਼ਬਦ, ਕਿਉਂਕਿ ਇਹ ਸ਼ਬਦ ਇੰਨਾ ਉੱਚਾ ਹੈ, ਕਈ ਵਾਰੀ ਚੰਗੇ ਸ਼ਬਦ ਨੂੰ ਲੋਕ ਦੁਰਵਰਤੋਂ ਵਿੱਚ ਵੀ ਲੈ ਜਾਂਦੇ। ਗੁਰੂ ਗ੍ਰੰਥ ਸਾਹਿਬ ਵਿੱਚ ਸਿੱਖ ਨੂੰ ਵੀ ਸ਼ਬਦ ਪਾਤਸ਼ਾਹ ਵਰਤਿਆ। ਇੱਕ ਤਾਂ ਜਪਜੀ ਸਾਹਿਬ ਵਿੱਚ ਆਪ ਰੋਜ਼ ਪੜ੍ਹਦੇ ਹੋ ਕਿ ਜਿਸ ਨੂੰ ਬਖਸ਼ੇ ਸਿਫਤ ਸਲਾਹ, ਅਗਲੀ ਤੋਕੀ ਹੈ ਨਾਨਕ ਪਾਤਸ਼ਾਹੀ ਪਾਤਸ਼ਾਹ। ਉੱਥੇ ਜਪਣ ਵਾਲੇ ਨੂੰ ਪਾਤਸ਼ਾਹ ਕਿਹਾ ਕਿ ਜਿਸ ਨੂੰ ਪਰਮਾਤਮਾ ਆਪਣੀ ਸਿਫਤ ਸਲਾਹ ਦੀ ਦਾਤ ਦੇ ਦੇਵੇ, ਸੱਚ ਇਹ ਵੇ ਕਿ ਉਹ ਗੁਰਸਿੱਖ ਪਾਤਸ਼ਾਹ ਦਾ ਪਾਤਸ਼ਾਹ ਬਣ ਜਾਂਦਾ ਹੈ। ਇੱਕ ਮਹਾਰਾਜ ਜੀ ਦਾ ਹੋਰ ਬਚਨ ਹੁੰਦਾ ਹੈ ਕਿ ਸੱਚਾ ਅਮਰ ਸੱਚੀ ਪਾਤਸ਼ਾਹੀ ਸੱਚੇ ਸੇਤੀ ਰਾਤੇ। ਅਮਰ ਦਾ ਲਫਜ਼ੀ ਅਰਥ ਹੈ ਹੁਕਮ, ਉਹਨਾਂ ਦੀ ਪਾਤਸ਼ਾਹੀ ਵੀ ਸੱਚ, ਉਹਨਾਂ ਦਾ ਹੁਕਮ ਵੀ ਸੱਚ, ਕਿਹੜੇ ਜਿਹੜੇ ਸੱਚੇ ਨਾਮ ਦੇ ਵਿੱਚ ਰੱਤੇ ਹੋਏ ਆ। ਆਓ ਥੋੜ੍ਹਾ ਜਿਹਾ ਗੁਰੂ ਜੋਤ ਵੱਲ ਆਈਏ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਉਹ ਸਿੰਘਾਸਨ 'ਤੇ ਬਿਰਾਜਮਾਨ ਹੁੰਦੇ ਨੇ। ਇਸ ਬੇਨਤੀ ਨੂੰ ਸੁਣਿਓ, ਆਉਣਾ ਮੈਂ ਉਸ ਤੁਕਤੀ ਜੋ ਪਹਿਲੀ ਆਰੰਭ 'ਚ ਅਰਜ਼ ਕੀਤੀ। ਗੁਰੂ ਨਾਨਕ ਸਾਹਿਬ ਜੀ ਬਾਰੇ ਭੱਟਾਂ ਨੇ ਵੀ ਸ਼ਬਦ ਵਰਤੇ ਕਿ ਗੁਰੂ ਨਾਨਕ ਸਾਹਿਬ ਜੀ ਨੇ ਰਾਜ ਯੋਗ ਨੂੰ ਮਾਣਿਆ ਹੈ। ਗੁਰੂ ਗ੍ਰੰਥ ਸਾਹਿਬ ਵਿੱਚ ਜਦੋਂ ਅਸੀਂ ਬਾਬਾ ਸੱਤਾ ਬਲਵੰਡ ਸਾਹਿਬ ਦੀ ਰਾਮਕਲੀ ਦੀ ਵਾਰ ਪੜ੍ਹਦੇ, ਉਹਦੇ ਵਿੱਚ ਉਹ ਗੁਰੂ ਨਾਨਕ ਸਾਹਿਬ ਦੇ ਘਰ ਲਈ ਜਿੰਨੇ ਸ਼ਬਦ ਵਰਤਦੇ ਨੇ ਉਹ ਪਾਤਸ਼ਾਹਾਂ ਦੇ ਘਰਾਂ ਵਿੱਚ ਵਰਤੀ ਜਾਣ ਵਾਲੀ ਸ਼ਬਦਾਵਲੀ ਹੈ। ਜਿਵੇਂ ਅਸੀਂ ਕਹਿੰਦੇ ਹਾਂ ਫਲਾਣੇ ਬਾਦਸ਼ਾਹ ਨੇ ਆਪਣਾ ਰਾਜ ਕਾਇਮ ਕੀਤਾ,
ਤੇ ਗੁਰੂ ਗ੍ਰੰਥ ਸਾਹਿਬ ਵਿੱਚ ਗੁਰੂ ਨਾਨਕ ਸਾਹਿਬ ਲਈ ਸ਼ਬਦ ਵਰਤਿਆ, ਨਾਨਕ ਰਾਜ ਚਲਾਇਆ ਸੱਚ ਕੋਟ ਸ਼ਤਾਣੀ ਨੀਮ ਦੈ। ਗੁਰੂ ਨਾਨਕ ਸਾਹਿਬ ਨੇ ਰਾਜ ਕਾਇਮ ਕੀਤਾ, ਪਰ ਜਿਹੜਾ ਕਿਲ੍ਹਾ ਗੁਰੂ ਨਾਨਕ ਸਾਹਿਬ ਨੇ ਕੀਤਾ ਕਾਇਮ, ਉਸ ਕਿਲ੍ਹੇ ਦੀਆਂ ਨੀਹਾਂ ਵਿੱਚ ਗੁਰੂ ਨਾਨਕ ਦੇਵ ਨੇ ਸੱਚ ਨੂੰ ਟਿਕਾਇਆ। ਇਹਦਾ ਮਤਲਬ ਕਿਲ੍ਹੇ ਦਾ ਜ਼ਿਕਰ ਕਰ ਦਿੱਤਾ। ਅਗਲੀ ਗੱਲ, ਰਾਜਿਆਂ ਦੇ ਸਿਰ ਦੇ ਉੱਤੇ ਛਤਰ ਝੁਲਦੇ ਨੇ, ਗੁਰੂ ਨਾਨਕ ਸਾਹਿਬ ਦੇ ਸਿਰ ਉੱਪਰ ਜਿਹੜਾ ਰੂਹਾਨੀ ਛਤਰ ਝੁਲ ਰਿਹਾ, ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ ਉਸ ਪਾਤਸ਼ਾਹ ਨੇ ਇਸੇ ਛਤਰ ਨੂੰ ਗੁਰੂ ਅੰਗਦ ਦੇਵ ਜੀ ਦੇ ਸੀਸ ਉੱਤੇ ਚਲਾ ਦਿੱਤਾ। ਬੈਠਾ ਸੋਢੀ ਪਾਤਸ਼ਾਹ, ਬੇਨਤੀ ਕਰਾਂਗਾ, ਬਾਬਾ ਸੱਤਾ ਬਲਵੰਡ ਸਾਹਿਬ ਨੇ ਸ਼ਬਦ ਵਰਤੇ ਆ, ਅਸੀਂ ਪੜ੍ਹਦੇ ਹਾਂ ਕਿ ਨਾਨਕ ਰਾਜ ਚਲਾਇਆ ਸੱਚ ਕੋਟ ਸ਼ਤਾਣੀ ਨੀਮ ਦੈ। ਉਹਦੇ ਵਿੱਚ ਇੱਕ ਬਚਨ ਹੈ ਹਜ਼ੂਰ ਦੀ ਪਹਿਲੀ ਪੌੜੀ, ਨਾਉ ਕਰਤਾ ਕਾਦਰ ਕਰੇ ਕਿਉਂ ਬੋਲ ਹੋਵੇ ਜੋ ਖੀਮ ਦੈ, ਦੇ ਗੁਣਾ ਸਤ ਭੈਣ ਪਾਰ ਆਵ ਹੈ ਪਾਰ ਅੰਗਦ ਦਾਨ ਪੜੀਮ ਦੈ, ਨਾਨਕ ਰਾਜ ਚਲਾਇਆ ਸੱਚ ਕੋਟ ਸ਼ਤਾਣੀ ਲੈ ਨੀਮ ਦੈ, ਲਹਿਣੇ ਧਰਿਓ ਨ ਛੱਤ ਸਿਰ। ਸੁਣਿਓ, ਜੋਤ ਵੀ ਟਿਕਾਈ ਪਰ ਇੱਕ ਬਾਹਰ ਮੁਖੀ ਸ਼ਬਦ ਵਰਤਿਆ ਕਿ ਗੁਰੂ ਨਾਨਕ ਸਾਹਿਬ ਨੇ ਬਾਬਾ ਲਹਿਣੇ ਜੀ ਦੇ ਸਿਰ ਦੇ ਉੱਤੇ ਛਤਰ ਰੱਖ ਦਿੱਤਾ। ਹਾਲਾਂ ਇੱਕ ਬੰਦਗੀ ਵਾਲਾ ਘਰ ਹੈ, ਲਹਿਣੇ ਧਰਿਓ ਨ ਛੱਤ ਸਿਰ, ਕਰ ਸ਼ਿਵਤੀ ਅੰਮ੍ਰਿਤ ਪੀਮ ਦੈ, ਮਤ ਗੁਰ ਆਤਮ ਦੇਵ ਦੀ ਖੜਕ ਜ਼ੋਰ ਪ੍ਰਾਂ ਕੂਵੈ ਜੀ ਦੇ, ਖੜਕ ਜ਼ੋਰ ਪ੍ਰਾਂ ਕੂਵੈ ਜੀ ਦੇ, ਗੁਰ ਚੇਲੇ ਰਹਿ ਰਾਸ ਕੀ ਨਾਨਕ ਸਲਾਮਤ ਥੀਮ ਦੈ। ਅਗਲਾ ਬਚਨੇ ਸ਼ੈ ਟਿੱਕਾ ਦਿਤੋਸ਼ ਜੀਵ ਦੈ। ਸੋਹਣੀ, ਇੱਥੇ ਥੋੜ੍ਹੀ ਇੱਕ ਮੈਂ ਜਿਹੜੀ ਅਰਜ਼ ਕਰਨ ਲੱਗਾ, ਇਹ ਸੱਚੇ ਪਾਤਸ਼ਾਹ ਦਾ ਘਰ, ਗੁਰੂ ਨਾਨਕ ਦਾ ਛਤਰ, ਗੁਰੂ ਨਾਨਕ ਸਾਹਿਬ ਦਾ ਚਵਰ, ਗੁਰੂ ਨਾਨਕ ਸਾਹਿਬ ਦਾ ਤਖ਼ਤ ਉਹਨਾਂ ਨੇ ਗੁਰੂ ਅੰਗਦ ਦੇਵ ਜੀ ਨੂੰ ਦਿੱਤਾ। ਪਰ ਇੱਥੇ ਇੱਕ ਨਵੀਂ ਖੇਡ ਵਾਪਰੀ, ਉਹ ਇਹ ਵਾਪਰੀ ਕਿ ਇੱਧਰੋਂ ਬਾਬਰ ਆਇਆ, ਇੱਧਰੋਂ ਧੰਨ ਗੁਰੂ ਨਾਨਕ ਸਾਹਿਬ ਆਏ, ਅਤੇ ਦਾਸ ਦੋ ਸ਼ਬਦ ਵਰਤਦਾ, ਬਾਬਰ ਜਿਹੜਾ ਹੈ ਉਹ ਧਾਇਆ ਹੈ, ਪਾਪ ਕੀ ਜੰਝ ਲੈ ਕਾਬਲੋਂ ਧਾਇਆ, ਅਤੇ ਗੁਰੂ ਨਾਨਕ ਸਾਹਿਬ ਧਾਇਆ ਨਹੀਂ, ਭਾਈ ਗੁਰਦਾਸ ਸਾਹਿਬ ਕਹਿੰਦੇ ਉਹਨਾਂ ਨੂੰ ਪਠਾਇਆ ਹੈ। ਇਹ ਪਠਾਇਆ ਸ਼ਬਦ ਬੜੇ ਕਮਾਲ ਦਾ ਗੁਰੂ ਘਰ ਦੇ ਵਿੱਚ। ਪਠਾਏ ਸ਼ਬਦ ਦਾ ਮਤਲਬ ਕਰਮ ਭੋਗਣ ਨਹੀਂ ਆਏ, ਕਿਸੇ ਮੰਜ਼ਲ ਨੂੰ ਸਰ ਕਰਕੇ ਸਦੀਵ ਰਾਜ ਸਥਾਪਿਤ ਕਰਨ ਆਏ। ਇਸੇ ਕਰਕੇ ਬਾਬਰ ਲਈ ਸ਼ਬਦ ਵਰਤਿਆ ਕਿ ਪਾਪ ਕੀ ਜੰਝ ਲੈ ਕਾਬਲੋਂ ਧਾਇਆ, ਅਤੇ ਭਾਈ ਸਾਹਿਬ ਗੁਰੂ ਨਾਨਕ ਸਾਹਿਬ ਬਾਰੇ ਲਿਖਦੇ ਆ ਕਿ ਸੁਣੀ ਪੁਕਾਰ ਦਾਤਾਰ ਪ੍ਰਭ ਗੁਰ ਨਾਨਕ ਜਗ ਮਾਏ ਪਠਾਇਆ। ਇਹੀ ਸ਼ਬਦ ਗੁਰੂ ਗੋਬਿੰਦ ਸਿੰਘ ਵਰਤਦੇ ਆ, ਹਮ ਇਹ ਕਾਜ ਜਗਤ ਮੋ ਆਏ, ਧਰਮ ਹੇਤ ਗੁਰਦੇਵ ਪਠਾਏ ਹੈ, ਪਠਾਇਆ ਉਹਨਾਂ ਨੂੰ। ਬੇਨਤੀ ਸੁਣਿਓ, ਇੱਕ ਗੱਲ ਮੈਂ ਪੌੜੀ ਤੁਹਾਨੂੰ ਸੁਣਾਉਣੀ ਹੈ ਭਾਈ ਗੁਰਦਾਸ ਸਾਹਿਬ ਦੀ। ਇਹ ਸੱਚੇ ਪਾਤਸ਼ਾਹ ਦਾ ਘਰ ਕਿਉਂ ਜੁਗੋ ਜੁਗਾ ਅਟਲ ਹੈ, ਬਾਕੀ ਮੈਂ ਗਿਣੇ, ਰੱਥਾਂ ਵਾਲੇ ਚਲੇ ਗਏ, ਘੋੜਿਆਂ ਵਾਲੇ ਚੜੇ ਗਏ, ਬਾਜ਼ਾਰਾਂ ਵਾਲੇ ਚਲੇ ਗਏ, ਕਿਲਿਆਂ ਵਾਲੇ ਚਲੇ ਗਏ। 47 ਸਾਲ ਦੀ ਆਰਬਲਾ ਦੁਨਿਆਵੀ ਤੌਰ 'ਤੇ ਗੁਰੂ ਰਾਮਦਾਸ ਵਿਚਰ ਕੇ ਚਲੇ ਗਏ, ਪਰ ਮੈਂ ਚਲੇ ਗਏ ਸ਼ਬਦ ਬੜਾ ਔਖਾ ਕਹਿਣਾ ਪਿਆ, ਗਏ ਕਿਤੇ ਵੀ ਨਹੀਂ। ਸਦੀਆਂ ਬੀਤ ਚੁੱਕੀਆਂ ਨੇ, ਅੱਜ ਵੀ ਗੁਰੂ ਰਾਮਦਾਸ ਆਪਣੇ ਦਰਬਾਰ ਵਿੱਚ ਬਖਸ਼ਾਂ ਵਰਤਾ ਰਿਹਾ ਹੈ। ਇਸ ਨੂੰ ਇਮੋਸ਼ਨਲ ਕਰਨ ਲਈ ਨਹੀਂ, ਗੁਰੂ ਨਾਨਕ ਸਾਹਿਬ ਤਖ਼ਤ 'ਤੇ, ਆਪਣੇ ਤਖ਼ਤ 'ਤੇ, ਆਪਣੀ ਗੱਦੀ 'ਤੇ ਕਿਸ ਨੂੰ ਬਿਠਾਇਆ? ਉਹਦੇ ਨਾਲ ਖੂਨ ਦਾ ਰਿਸ਼ਤਾ ਸੀ। ਇਹ ਕਿਉਂ ਪਾਤਸ਼ਾਹ ਦਾ ਘਰ ਹੈ? ਦੁਨੀਆ ਦਾ ਕੋਈ ਵੀ ਬਾਦਸ਼ਾਹ, ਭਾਈ ਗੁਰਦਾਸ ਸਾਹਿਬ ਕਹਿੰਦੇ ਆ, ਸੁਣਿਓ ਇਸ ਗੱਲ ਨੂੰ, ਕੋਈ ਬਾਦਸ਼ਾਹ ਪਹਿਲੀ ਗੱਲ ਮਰਨ ਤੋਂ ਪਹਿਲਾਂ ਗੱਦੀ ਛੱਡਣ ਨੂੰ ਤਿਆਰ ਹੀ ਨਹੀਂ ਹੈ। ਧੱਕੇ ਨਾਲ ਸਿਸਟਮ ਕਿਤੇ ਲਾਹ ਦਾ ਤੇ ਗੱਲ ਵੱਖਰੀ, ਬੰਦੇ ਛੱਡਦੇ ਨਹੀਂ, ਭਾਵੇਂ ਪੁਸ਼ਤੈਨੀ ਰਾਜ ਹੋਵੇ ਤੇ ਭਾਵੇਂ ਡੈਮੋਕ੍ਰੇਸੀ ਹੋਵੇ। ਆਪ ਸਮਝ ਦਿਓ ਪੁਸ਼ਤੈਨੀ ਰਾਜ ਕਿ ਬਾਦਸ਼ਾਹ ਉਹਦਾ ਪੁੱਤਰ ਅੱਗੋ ਪੋਤਾ, ਉਂਝ ਵੈਸੇ ਯਾਦ ਰੱਖਿਓ ਅਸੀਂ ਹਿੰਦੁਸਤਾਨ ਨੂੰ ਕਹਿੰਦੇ ਹਾਂ ਇੱਥੋਂ ਡੈਮੋਕ੍ਰੇਸੀ, ਕੋਈ ਸ਼ੱਕ ਨਹੀਂ, ਪਰ ਇਸੇ ਡੈਮੋਕ੍ਰੇਸੀ ਦੇ ਥੱਲੇ ਵੀ ਪੁਸ਼ਤੈਨੀ ਰਾਜ ਹੀ ਪਲਦਾ। ਡੈਮੋਕ੍ਰੇਸੀ ਨਾਂ ਦੀ ਹੈ, ਲੋਕਤੰਤਰ ਹੈ, ਪਰ ਬਹੁਤ ਥਾਵਾਂ 'ਤੇ ਇੱਥੇ ਪੁਸ਼ਤੈਨੀ ਹੀ ਰਾਜ ਚੱਲਦਾ। ਜੇ ਬਾਪ ਹੈ ਪੁੱਤ ਆਏਗਾ, ਪੁੱਤ ਤੋਂ ਬਾਅਦ ਪੋਤਾ ਆਏਗਾ। ਖਿਮਾ ਕਰਿਓ, ਵਰਕਰ ਵਿਚਾਰਾ ਜਿੰਦਾਬਾਦ ਮੁਰਦਾਬਾਦ ਹੀ ਕਰਦਾ ਰਹਿੰਦਾ, ਉਹ ਦਾਦੇ ਪਿੱਛੇ ਵੀ ਝੰਡਾ ਚੁੱਕੀ ਫਿਰਦਾ ਅਤੇ ਪੋਤੇ ਪਿੱਛੇ ਵੀ ਝੰਡਾ ਚੁੱਕੀ ਫਿਰਦਾ, ਉਹ ਉੱਥੇ ਵੀ ਪੁਸ਼ਤੈਨੀ ਰਾਜ।
सच डेमोक्रेसी नहीं, इत्थे भी पुश्तैनी राज ही चलता। हुण जदों दुनिया का बादशाह पहली गल ते मरन तो पहला गद्दी नहीं छड़दा, इस सच्चे पातशाह का घर गुरु नानक साहब तो लैके गुरु गोबिंद सिंह तक दस पातशाहियां ने सच ए वे के अपने शरीरक चोले बाद भी त्यागे, अपने जान तो पहला अपना गद्दी नशीन कायम किया। गुरु नानक साहब गद्दी देन तो बाद कई महीने अपनी हयाती विच करतारपुर रहे, शरीरक चोला त्यागन तो पहला। दुनिया का कोई बादशाह मरण तो पहला गद्दी नहीं छड़दा, पर गुरु नानक साहब पातशाह इहदा घर शरीरक चोला त्यागन तो पहला ही अपनी जोत अपनी गद्दी अपना चवर अपना छत्र अपना तख्त आने वाले जानशी नूं दे दिंदा। अगली बेनती, जदों दुनिया का कोई बादशाह प्यो की मौत तो बाद गद्दी ते बैठदा है, उस वक्त ते गल कीती जांदी सी, मैं तां पुरातन लेख है, उस सब तो पहला काजी मुल्ला मुलाने इकट्ठे होकर उन्हें मस्जिद विच ले जांदे सन, उहदे नां दा खुतबा पढ़िया जांदा सी कि अज तो बाद इहदी जय जयकार, उहदे नाम दा खुतबा पढ़िया जांदा। जदों पुत्तर तख्त ते बैठदा है उह पहला हुक्म जारी करदा सी कि जिन्नियां स्टैंप मोहरां मेरे बाप दे नां दियां ने सारियां खत्म कर दित्तियां जा, अज तो बाद मोहर ते मेरा नाम चले, सिक्के ते मेरा नाम चले, सरकारी दफ्तरां विच मेरा नाम चले, जितनी भी करंसी सी भाई साहब कहिंदे दोबारा टकसाल विच ढाल के प्यो दे नाम नूं मिटा के अपने नाम नूं प्रचलित कर दिंदा सी, अपना नां चलदा सी उहदा। उस तो बाद अपनी दोई फेरदा सी कि मेरी जय जयकार करो, पर कहिंदे दुनिया दे लोगो दुनिया का बादशाह वह मरदे दम तक तख्त नहीं छड़दा, पुत्र तख्त ते बैठे ते सच सब तो पहला प्यो का नाम मिटांदा है। इत्थे ऐसा नहीं, इत्थे गुरु पुत नूं नहीं अपने सेवक नूं गद्दी दित्ती, सेवक ने गद्दी ते बैठदिआं ते शलोक उचारण किते, पर उन्हें किते भी अपना निजी नाम नहीं वरत्या, नानक दी मोर ही वरती है। ये सच्चे पातशाह दा घर है। गुरु अंगद देव दे 63 श्लोक ने, पर गुरमुखो 63 श्लोकां विच कहे अंगद जन अंगद दास अंगद किते नहीं मिलेगा, नानक पद मिलेगा, बापू दी मोर नहीं मिटन दित्ती। सुनो, उस मोर नूं खत्म नहीं कौन दित्ता। दूसरी गल, दोही अपनी नहीं फेरी, दोही केवल अकाल पुरख दी कै, एक ओंकार दी दोही कै, इत्थे इको टकसाल सत संगत कै, इत्थे कुतबा शब्द दा पढ़िया जांदा है। गुरु नानक साहब दे घर अंदर सच ए वे के सच्चा पातशाह गुरु नानक साहब उहदे नाम नूं मिटाया नहीं गया। भाई साहब दी इह पौड़ी है जी, डिटेल नाल जरूर किते पढ़िओ जे मौका मिले। भाई साहब लिखदे आ कि दुनियावा पातशाह होए दे मरे पुत्तै पातशाही, दोई फेरे अपनी हुक्मी बंदे सब्द सिपाही, कुतबा जाए पढ़ाएं दा काजी मुल्ला करें उगाई, टकसाले विच सिक्का पवे हुक्मै विच सफेदी स्याही, बाबाणे कर रीत है गुरमुख गाड़ी राह निबाही, एक दोही टकसाल एक कुतबा तख्त सच्चा दरगाही। गुरु नानक साहब दे घर विच इको दोही परमात्मा दी, इको शब्द दा सिक्का, इको ही तख्त है। उस तख्त दे उत्ते गुरु नानक साहब तो बाद गुरु अंगद देव जी विराजमान हुंदे। गुरमुख सुनियो बेनती, जदों महाराज बैठदे ने तख्त ते, पातशाह शब्द गुरु अंगद देव जी लई भी वरत्या है। असी एक पाठ करने आ, होवै सिबत खसम दी, ਇਹ ਗੁਰੂ ਅੰਗਦ ਦੇਵ ਦੀ ਸਿਫਤ ਵਿੱਚ ਦੋ ਤੁਕਾਂ ਨੇ, ਉੱਥੇ ਵੀ ਸ਼ਬਦ ਪਾਤਸ਼ਾਹ ਹੈ। ਹੋਵੇ ਸਿਫਤ ਖਸਮ ਦੀ, ਨੂਰ ਅਰਸੋਂ ਕੁਰਸੋਂ ਝਟੀਐ ਤੁਧ ਡਿੱਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ, ਉੱਥੇ ਵੀ ਸ਼ਬਦ ਪਾਤਸ਼ਾਹ ਵਰਤਿਆ ਹੈ। ਗੁਰੂ ਅੰਗਦ ਦੇ ਮਹਾਰਾਜ ਉਹ ਤਖ਼ਤ ਉੱਤੇ ਬਿਰਾਜਮਾਨ ਹੁੰਦੇ। ਮੈਂ ਬੇਨਤੀ ਕਰਾਂ, ਉਸ ਤੋਂ ਬਾਅਦ ਧੰਨ ਗੁਰੂ ਅਮਰਦਾਸ ਮਹਾਰਾਜ ਤਖ਼ਤ 'ਤੇ ਬੈਠਦੇ। ਇਹ ਸ਼ਬਦ ਮੈਂ ਸਾਰੇ ਵਰਤ ਰਿਹਾ, ਸਿਰਫ ਰਾਜਸੀ ਚੀਜ਼ਾਂ ਨਾਲ ਜੁੜੇ ਹੋਏ, ਮੈਂ ਤਖ਼ਤ ਸ਼ਬਦ ਪਾਤਸ਼ਾਹ ਸ਼ਬਦ
ਇਹ ਸਾਰਾ ਵਰਤਿਆ ਚਵਰ ਸ਼ਬਦ। ਹੁਣ ਗੁਰੂ ਅਮਰਦਾਸ ਮਹਾਰਾਜ ਤਖ਼ਤ 'ਤੇ ਬੈਠਦੇ ਅਤੇ ਸੱਤਾ ਬਲਵੰਡ ਜੀ ਇੱਕ ਸ਼ਬਦ ਵਰਤਦੇ ਆ ਕਿ ਸੋ ਟਿੱਕਾ ਸੋ ਬਹਿਣਾ ਸੋਈ ਦੀਵਾਨ ਪਿਓ ਦਾਦੇ ਜੇ ਵਿਹਾ ਪੋਤਾ ਪਰਵਾਨ। ਟਿੱਕਾ ਦਾ ਲਫਜ਼ੀ ਅਰਥ ਹੈ ਮੱਥੇ ਦਾ ਨੂਰ, ਬਹਿਣਾ ਦਾ ਲਫਜ਼ੀ ਅਰਥ ਹੈ ਜੀ ਸਿੰਘਾਸਨ, ਅਤੇ ਦੀਵਾਨ ਦਾ ਅਰਥ ਹੈ ਦਰਬਾਰ। ਤਖ਼ਤ, ਟਿੱਕਾ ਅਤੇ ਦਰਬਾਰ, ਇਹ ਤਿੰਨੇ ਦੀਆਂ ਤਿੰਨੇ ਜਿਹੜੇ ਚੀਜ਼ਾਂ ਨੇ, ਤਿੰਨੇ ਸ਼ਬਦ ਬਾਦਸ਼ਾਹਾਂ ਦੇ ਘਰ ਵਿੱਚ ਵਰਤੀਂਦੇ ਹੁੰਦੇ ਸਨ। ਸੋ ਟਿੱਕਾ ਸੋ ਬਹਿਣਾ ਸੋਈ ਦੀਵਾਨ ਪਿਓ ਦਾਦੇ ਜੇ ਵੇਖਾ ਪੋਤਾ ਪਰਵਾਨ। ਧੰਨ ਗੁਰੂ ਅਮਰਦਾਸ, ਉਹ ਵੀ ਚਵਰ ਛਤਰ ਤਖ਼ਤ ਦੇ ਮਾਲਕ ਬਣੇ। ਪਰ ਮੈਂ ਇੱਕ ਜਿਹੜੀ ਬੇਨਤੀ ਕਰ ਲੱਗਾ ਵਿਸ਼ੇਸ਼ ਕਰਕੇ ਗੁਰੂ ਰਾਮਦਾਸ ਲਈ, ਪਰ ਇਹਦੇ ਵਿੱਚ ਫਰਕ ਨਹੀਂ ਕਦੀ ਜਾਣਨਾ। ਜੇ ਧੰਨ ਗੁਰੂ ਰਾਮਦਾਸ ਕਹਿੰਦੇ ਹਾਂ ਨਾ, ਇਹਦੇ ਵਿੱਚੋਂ ਹੀ ਗੁਰੂ ਅਮਰਦਾਸ ਦੇਖਣਾ ਹੈ, ਇਹਦੇ ਵਿੱਚੋਂ ਗੁਰੂ ਅੰਗਦ ਸਾਹਿਬ ਦੇਖਣਾ। ਮਹਾਰਾਜ ਨੇ ਕਿਹਾ ਵਖਰੇਵਾ ਨਹੀਂ, ਸ਼੍ਰੀ ਨਾਨਕ ਅੰਗਦ ਕਰ ਜਾਨਾ, ਅੰਗਦ ਅਮਰਦਾਸ ਪਹਿਚਾਨਾ, ਅਮਰਦਾਸ ਰਾਮਦਾਸ ਕਹਾਇਓ, ਸਾਧਨ ਲਖਾ ਮੂੜ ਨਹੀਂ ਪਾਇਓ। ਪਿੰਨ ਪਿੰਨ ਸਭੂ ਕਰ ਜਾਨਾ, ਏਕ ਰੂਪ ਕਿਨੂੰ ਪਹਿਚਾਨਾ, ਜਿਨ ਜਾਨਾ ਤਿਨ ਕੀ ਸਦਪਾਈ, ਬਿਨ ਜਾਨੇ ਸਿਦਖਾਥ ਨਾ ਆਈ। ਗੁਰੂ ਰਾਮਦਾਸ ਹੁਣ ਤਖ਼ਤ 'ਤੇ ਬੈਠਦੇ ਆ। ਚਲੋ ਮੇਰੇ ਵੀਰ ਭਾਈ ਸੁਰਿੰਦਰ ਸਿੰਘ, ਅਤੇ ਉਹਨੂੰ ਮੈਂ ਵਿਸ਼ੇਸ਼ ਕਰਕੇ ਨਾਮ ਮੈਂ ਤਾਂ ਲੈਂਦਾ, ਇਹ ਗੁਰਮੁਖ ਪਿਆਰੇ ਰੋਜ਼ ਮੈਨੂੰ ਗੁਰੂ ਰਾਮਦਾਸ ਦੇ ਐਂ ਦਰਬਾਰ ਤੱਕ ਲੈ ਜਾਂਦੇ। ਸ਼ਿਫਤ ਨਹੀਂ, ਇਹ ਇਹਨਾਂ ਦੀ ਵਡਿਆਈ ਹੈ। ਗੁਰੂ ਰਾਮਦਾਸ ਸੱਚੇ ਪਾਤਸ਼ਾਹ, ਉਹਨਾਂ ਲਈ ਜਿੰਨੇ ਸ਼ਬਦ ਵਰਤੇ ਗਏ ਆ ਉਹ ਪਹਿਲਾਂ ਪਾਤਸ਼ਾਹੀਆਂ ਲਈ ਵਰਤੇ ਆ। ਬਟ ਨਨਕਾਣਾ ਸਾਹਿਬ 'ਚ ਇਸ ਤਰ੍ਹਾਂ ਮਰਿਆਦਾ ਨਹੀਂ ਜਿਵੇਂ ਗੁਰੂ ਰਾਮਦਾਸ ਦੇ ਦਰਬਾਰ 'ਚ, ਨਹੀਂ ਨਾ ਜੀ। ਗੋਇੰਦਵਾਲ ਸਾਹਿਬ ਐਸੀ ਮਰਿਆਦਾ ਨਹੀਂ ਜਿਹੜੀ ਗੁਰੂ ਰਾਮਦਾਸ ਦੇ ਦਰਬਾਰ 'ਚ ਹੈ। ਖਡੂਰ ਸਾਹਿਬ ਪਾਤਸ਼ਾਹ ਦਾ ਦਰਬਾਰ ਹੈ, ਪਰ ਉੱਥੇ ਮਰਿਆਦਾ ਬਣਾਉਣੂ ਨਹੀਂ ਬਣਿਆ, ਉਹ ਧਰਮਸ਼ਾਲੀ ਸੀ। ਗੁਰੂ ਰਾਮਦਾਸ ਸੱਚਾ ਪਾਤਸ਼ਾਹ ਉਹ ਸਰੋਵਰ ਆਪ ਪੂਰਾ ਕਰਦੇ ਆ, ਪਰ ਜਿੰਨੇ ਸ਼ਬਦ ਗੁਰੂ ਰਾਮਦਾਸ ਦੇ ਘਰ ਲਈ ਵਰਤੇ ਜਾਂਦੇ ਆ, ਯਾਦ ਰੱਖਿਓ ਇਹਨਾਂ ਸ਼ਬਦਾਂ ਨੂੰ ਨਾ ਕਦੀ ਮਿਟਣ ਦੇਣਾ ਅਤੇ ਨਾ ਕਦੀ ਇਹ ਮਿਟਣੇ ਨੇ। ਪਾਤਸ਼ਾਹ ਸ਼ਬਦ, ਦਰਬਾਰ ਸਾਹਿਬ ਸ਼ਬਦ, ਚੰਦੋਵਾ ਸ਼ਬਦ, ਨਗਾਰਾ ਸ਼ਬਦ, ਚੋਬਦਾਰ ਸ਼ਬਦ, ਚੌਰ ਬਰਦਾਰ ਸ਼ਬਦ, ਗੁਰੂ ਕੇ ਕੀਰਤਨੀਏ ਸ਼ਬਦ, ਅਤੇ ਮੈਂ ਇੱਥੋਂ ਤੱਕ ਕਹਿੰਦੇ ਹਾਂ ਭਾਈ ਸਾਹਿਬ ਸਵੇਰੇ ਖਲੋ ਕੇ ਸਵਈਏ ਜਿੰਨੇ ਪੜ੍ਹੇ ਜਾਂਦੇ ਆ, ਇਹ ਸਾਰੇ ਪਾਤਸ਼ਾਹੀ ਦੇ ਚਿੰਨ੍ਹ ਨੇ। ਇਹਨੂੰ ਇੱਕ ਇੱਕ ਗੱਲ ਨੂੰ ਧਿਆਨ ਨਾਲ ਆਪ ਜੀ ਸੁਣਿਓ। ਮੈਂ ਅਰਜ਼ ਕਰਾਂਗਾ, ਇੱਕ ਵਾਰ ਇਹ ਬੇਨਤੀ ਵੀ ਕੀਤੀ, ਦੇਖੋ ਦਰਬਾਰ ਸਾਹਿਬ ਕੀਰਤਨ ਪਹਿਲਾਂ ਕਿਉਂ ਹੁੰਦਾ ਹੈ? ਉਂਝ ਵੈਸੇ ਹੁਣ ਆਮ ਗੁਰਦੁਆਰਿਆਂ 'ਚ ਰੀਸਾਂ ਕਰਨ ਲੱਗ ਪਏ ਆ, ਮੇਰੀ ਗੱਲ ਦਾ ਗੁੱਸਾ ਵੀ ਕਰਨਾ ਪ੍ਰਬੰਧਕਾਂ ਨੇ ਜਦੋਂ ਸੁਣਨਾ। ਗੁਰੂ ਰਾਮਦਾਸ ਦੇ ਦਰਬਾਰ ਦੀ ਕਦੀ ਰੀਸ ਨਾ ਕਰਿਓ। ਗੁਰਦੁਆਰਾ ਆਪਣੀ ਥਾਂ ਹੈ, ਦਰਬਾਰ ਸਾਹਿਬ ਆਪਣੀ ਥਾਂ ਹੈ, ਅਤੇ ਤਖ਼ਤ ਆਪਣੀ ਥਾਂ 'ਤੇ। ਉਹ ਕਹਿਣ ਲੱਗ ਪਿਆ ਜੀ ਵੀ ਅਸੀਂ ਦਰਬਾਰ ਸਾਹਿਬ ਵਾਂਗੂ ਹੀ ਕਰਨੇ ਹਾਂ। ਮੈਂ ਇਹ ਨਹੀਂ ਕਹਿੰਦਾ ਵੀ ਗੁਰੂ ਸਾਹਿਬ ਦਾ ਅਦਬ ਨਾ ਕਰੋ, ਪਰ ਇਸ ਦਰਬਾਰ ਦੀ ਵਿਸ਼ੇਸ਼ਤਾ ਹੀ ਹੈ। ਹੁਣ ਦਰਬਾਰ, ਚੰਦੋਵਾ, ਚੌਰ, ਇਹ ਕਾਹਦੇ ਲਈ ਸ਼ਬਦ ਨੇ? ਦੁਨੀਆਂ ਦਾ ਬਾਦਸ਼ਾਹ ਸੁਣਿਓ, ਫਿਰ ਮੈਂ ਰਿਪੀਟ ਕਰ ਲੱਗਾਂ। ਜਦੋਂ ਬਾਦਸ਼ਾਹ ਨਿਕਲਦਾ ਸੀ ਉਹ ਘਰ ਤੋਂ ਚੱਲਦਾ ਸੀ ਅਤੇ ਪਾਲਕੀ 'ਚ ਬੈਠ ਕੇ ਆਉਂਦਾ ਸੀ। ਬਾਦਸ਼ਾਹ ਪਾਲਕੀ ਸਤਿਕਾਰ ਨਹੀਂ ਕੇਵਲ, ਮੈਂ ਇਹ ਗੱਲ ਵੀ ਗੁਣ ਸੀ ਕਹਿ ਉਦਨ ਮੈਂ ਕਿਹਾ ਮੰਜੀ ਸਾਹਿਬ ਚੰਦੋਵਾ ਇਸ ਕਰਕੇ ਸੋਹਣਾ ਲਾਉਂਦੇ ਹਾਂ ਮਹਾਰਾਜ ਦਾ ਸਤਿਕਾਰ ਕਰ ਲਈ। ਲੋ, ਚੰਦੋਵਾ ਕਦੀ ਸਤਿਕਾਰ ਦਾ ਪ੍ਰਤੀਕ ਨਹੀਂ ਹੁੰਦਾ, ਚੰਦੋਵਾ ਸਿਧਾਂਤ ਦਾ ਪ੍ਰਤੀਕ ਹੈ। ਜਦੋਂ ਬਾਦਸ਼ਾਹ ਆਪਣੇ ਮਹੱਲ 'ਚੋਂ ਚੱਲਦਾ ਹੈ ਉਹਦੀ ਰਹਿਣ ਦੀ ਥਾਂ ਵੱਖਰੀ ਹੁੰਦੀ ਹੈ ਅਤੇ ਦਰਬਾਰ ਦੀ ਵੱਖਰੀ ਹੁੰਦੀ ਹੈ। ਜਿੱਥੇ ਬਾਦਸ਼ਾਹ ਰਹਿੰਦਾ ਉੱਥੇ ਦਰਬਾਰ ਨਹੀਂ ਲੱਗਦੇ, ਦਰਬਾਰ ਵੱਖਰੇ ਲੱਗਦੇ ਆ, ਉਹਦਾ ਸਿੰਘਾਸਨ ਵੱਖਰਾ ਹੁੰਦਾ ਹੈ। ਜਦੋਂ ਬਾਦਸ਼ਾਹ ਆਪਣੇ ਕਿਲੇ 'ਚੋਂ ਆਪਣੀ ਰਹਿਸ਼ 'ਚੋਂ ਬਾਹਰ ਨਿਕਲਦਾ ਹੈ, ਸਭ ਤੋਂ ਪਹਿਲਾਂ ਉਹਦੇ ਅੱਗੇ ਚੋਬਦਾਰ ਖਲੋਤੇ ਹੁੰਦੇ ਸਨ। ਚੋਬਦਾਰ ਜਦੋਂ ਚੱਲਦਾ ਉਹ ਕਦੀ ਬਾਦਸ਼ਾਹ ਵੱਲ ਪਿੱਠ ਕਰਕੇ ਨਹੀਂ ਚੱਲਦਾ। ਸੁਣਿਓ ਮੈਂ ਬਾਅਦ ਚਾਹੁੰਦਾ, ਸੋਢੀ ਪਾਤਸ਼ਾਹ ਜਦੋਂ ਚੋਬਦਾਰ ਚੱਲਣਗੇ ਉਹ ਹੱਥ 'ਚ ਹੱਥ ਪਾ ਕੇ ਚੱਲਣਗੇ, ਚੋਬ ਨੂੰ ਆਪਣੇ ਮੋਢੇ ਨਾਲ ਲਾ ਕੇ ਚੱਲਣਗੇ, ਪਿੱਛਲ ਪੈਰ ਚੱਲਦੇ।
ਬਾਦਸ਼ਾਹ ਵੱਲ ਪਿੱਠ ਨਹੀਂ ਕਰ ਸਕਦਾ ਚੁੱਭਦਾ। ਇਹ ਉਸ ਵਕਤ ਨਗਾਰਾ ਵੱਜਦਾ ਹੈ ਅਤੇ ਨਗਾਰੇ ਵਾਲਾ ਉੱਚੀ ਆਵਾਜ਼ ਵਿੱਚ ਕਹਿੰਦਾ ਬਾਦਸ਼ਾਹ ਪਧਾਰ ਰਹੇ ਨੇ। ਬਾਦਸ਼ਾਹ ਤੁਰ ਕੇ ਮਹੱਲ ਦੇ ਦਰਵਾਜ਼ੇ ਤੋਂ ਬਾਹਰ ਨਿਕਲਦਾ, ਥੱਲੇ ਪਾਲਕੀ ਸਜੀ ਹੁੰਦੀ ਹੈ, ਬਾਦਸ਼ਾਹ ਪਾਲਕੀ ਵਿੱਚ ਬੈਠ ਜਾਂਦਾ ਸੀ। ਜਦੋਂ ਪਾਲਕੀ 'ਚ ਬੈਠਦਾ ਹੈ ਉਸ ਵਕਤ ਲੋਕ ਫੁੱਲਾਂ ਦੀ ਵਰਖਾ ਕਰਦੇ ਸਨ ਬਾਦਸ਼ਾਹ 'ਤੇ। ਫਿਰ ਮਜਬੂਰੀ ਦੇ ਮਾਰੇ ਲੋਕ, ਭੈ ਦੇ ਮਾਰੇ ਲੋਕ, ਡਰ ਦੇ ਮਾਰੇ ਲੋਕ ਬਾਦਸ਼ਾਹ ਦੀ ਪਾਲਕੀ ਨੂੰ ਮੋਢਾ ਲਾਉਂਦੇ ਨੇ ਕਿ ਸ਼ਾਇਦ ਉਹਦੀ ਨਜ਼ਰ ਸਾਡੇ 'ਤੇ ਹੋ ਜਾਵੇ, ਪਰ ਭੈ ਹੈ। ਪਾਲਕੀ ਤੁਰੀ ਜਾਂਦੀ, ਬਾਦਸ਼ਾਹ ਦਰਬਾਰ ਵਿੱਚ ਪਹੁੰਚਦਾ, ਉਹਦਾ ਸਿੰਘਾਸਨ ਪਹਿਲਾਂ ਤਿਆਰ ਹੁੰਦਾ। ਇਹ ਨਹੀਂ ਕਿ ਬਾਦਸ਼ਾਹ ਆ ਗਿਆ ਹੁਣ ਵਿਛਾਈ ਕਰੋ, ਉਹਦੀ ਵਿਛਾਈ ਤਿਆਰ ਹੋ ਚੁੱਕੀ ਹੈ। ਬਾਦਸ਼ਾਹ ਪਹੁੰਚਦਾ, ਸਿੰਘਾਸਨ 'ਤੇ ਬੈਠਦਾ ਅਤੇ ਜਿੰਨੇ ਰਸਤੇ ਵਿੱਚ ਖਲੋਤੇ ਨੇ ਹੱਥ ਜੋੜ ਕੇ ਸੀਸ ਝੁਕਾਉਂਦੇ ਨੇ। ਜਦੋਂ ਸਿੰਘਾਸਨ 'ਤੇ ਬੈਠਣ ਲੱਗਦਾ, ਇੱਕੋ ਦਮ ਕਵੀ ਉੱਠ ਕੇ ਰੱਡ ਛੰਦ ਵਿੱਚ ਉਹਦੇ ਗਈ ਸਿਵਤ ਦੇ ਗੀਤ ਗਾਉਂਦੇ ਆ। ਫਿਰ ਬਾਦਸ਼ਾਹ ਸਿੰਘਾਸਨ 'ਤੇ ਬੈਠ ਕੇ ਆਪਣੇ ਮੂੰਹ 'ਚੋਂ ਹੁਕਮ ਦਿੰਦਾ, ਉਹਦੇ ਹੁਕਮ ਦੀ ਤਮੀਲ ਕੀਤੀ ਜਾਂਦੀ ਹੈ। ਗੁਰਮੁਖੋ ਯਾਦ ਰੱਖਿਓ, ਜਿਨ੍ਹਾਂ ਦੇ ਨਗਾਰੇ ਵੱਜਦੇ ਸਨ, ਜਿਨ੍ਹਾਂ ਦੇ ਪਾਲਕੀਆਂ ਨਿਕਲਦੀਆਂ ਸਨ, ਜਿਨ੍ਹਾਂ ਅੱਗੇ ਚੋਬਦਾਰ ਖਲੋਂਦੇ ਸਨ, ਜਿਨ੍ਹਾਂ ਦੇ ਰੱਡ ਛੰਦ ਪੜੇ ਜਾਂਦੇ ਸਨ, ਅੱਜ ਲਾਲ ਕਿਲ੍ਹਾ ਸਿਰਫ ਇੱਕ ਖੰਡਰਾਤ ਹੀ ਮੈਂ ਕਹਿ ਸਕਾਂਗਾ, ਉਹਦੇ ਵਿੱਚ ਸਪਿਰਚੁਅਲਿਟੀ ਨਹੀਂ, ਪਰ ਕਦੀ ਦਰਬਾਰ ਸਜਦਾ ਸੀ। ਆਗਰੇ ਦਾ ਲਾਲ ਕਿਲ੍ਹਾ, ਲਾਲ ਕਿਲ੍ਹੇ ਦੋ ਨੇ, ਆਗਰੇ ਦਾ ਲਾਲ ਕਿਲ੍ਹਾ ਯਾਤਰੀਆਂ ਵਾਸਤੇ ਵੀ ਉੱਥੇ ਕਦੀ ਨਗਾਰੇ ਦੀਆਂ ਆਵਾਜ਼ਾਂ ਨਹੀਂ। ਪਰ ਮੇਰੇ ਧੰਨ ਗੁਰੂ ਰਾਮਦਾਸ ਸੋਢੀ ਸੁਲਤਾਨ, ਸਦੀਆਂ ਬੀਤ ਚੁੱਕੀਆਂ ਨੇ, ਅੱਜ ਤੂੰ ਵੀ ਆਪਣੀ ਪਾਲਕੀ ਵਿੱਚ ਸਵਾਰ ਹੋ ਕੇ ਆਉਣਾ। ਇਹੀ ਕਾਰਨ ਤੁਸੀਂ ਦੇਖਿਓ, ਗੁਰੂ ਗ੍ਰੰਥ ਸਾਹਿਬ, ਚਲੋ ਸ਼ਬਦ ਵਰਤਣਾ ਹੈ ਤਾਂ ਗੁਰੂ ਰਾਮਦਾਸ ਹੀ ਨਾ, ਸ਼ਬਦ ਰੂਪ ਹੈ ਗੁਰੂ। ਜਦੋਂ ਮਹਾਰਾਜ ਕੋਠਾ ਸਾਹਿਬ 'ਚ ਵਿਸ਼ਰਾਮ ਕਰਦੇ ਨੇ, ਹਰਿਮੰਦਰ ਸਾਹਿਬ 'ਚ ਵਿਸ਼ਰਾਮ ਨਹੀਂ ਕਰਦੇ, ਕਿਉਂਕਿ ਪਾਤਸ਼ਾਹ ਦੇ ਦਰਬਾਰ ਦੀ ਥਾਂ ਵੱਖਰੀ ਹੁੰਦੀ ਹੈ, ਵਿਸ਼ਰਾਮ ਦੀ ਵੱਖਰੀ ਹੁੰਦੀ ਹੈ। ਕੋਠਾ ਸਾਹਿਬ 'ਚ ਗੁਰੂ ਗ੍ਰੰਥ ਸਾਹਿਬ ਦਾ ਵਿਸ਼ਰਾਮ ਹੈ। ਸਵੇਰੇ ਅਸੀਂ ਦੇਖਦੇ ਹਾਂ ਅੰਮ੍ਰਿਤ ਵੇਲੇ, ਸੱਚ ਇਹ ਵੇ ਦੁਨੀਆਂ ਵਿੱਚ ਕੋਈ ਥਾਂ ਐਸੀ ਨਹੀਂ ਕਿ ਸਦੀਆਂ ਬੀਤ ਜਾਣ ਜਿਹਦੇ ਨਾਮ 'ਤੇ ਹੋਵੇ ਅਤੇ ਲੱਖਾਂ ਲੋਕ ਉਹਨੂੰ ਨਮਸਕਾਰਾਂ ਕਰਨ ਅਤੇ ਉਹਦੇ ਨਾਮ ਦੀ ਜੈ ਜੈਕਾਰ ਕਰਨ। ਇਹ ਸਿਰਫ ਸੋਢੀ ਪਾਤਸ਼ਾਹ। ਆਪ ਦੇਖਦੇ ਹੋ ਸਵੇਰੇ ਜਦੋਂ ਅੰਦਰ ਪਹੁੰਚਦੇ ਨੇ ਭਾਈ ਸਾਹਿਬ ਸਿੰਘ ਸਾਹਿਬ ਜੀ, ਸਭ ਤੋਂ ਪਹਿਲਾਂ ਉਹਨਾਂ ਦੇ ਗਲ ਵਿੱਚ ਸਿਹਰਾ ਪਾਇਆ ਜਾਂਦਾ ਅਕਾਲ ਤਖਤ ਸਾਹਿਬ ਅਤੇ ਕੋਠਾ ਸਾਹਿਬ 'ਚ। ਉਹ ਸਿਹਰਾ ਅਕਾਲ ਤਖਤ ਸਾਹਿਬ ਦੇ ਗ੍ਰੰਥੀ ਸਾਹਿਬ ਜਾਂ ਸੇਵਾਦਾਰ ਪਾਉਂਦੇ ਨੇ। ਉਹ ਚੌਰ ਪਕੜ ਕੇ ਪਰਿਕਰਮਾ ਕਰਦੇ ਆ ਪਲੰਗ ਦੀ, ਅਰਦਾਸ ਕਰਦੇ ਆ। ਜਦੋਂ ਗੁਰੂ ਗ੍ਰੰਥ ਸਾਹਿਬ ਦਾ ਸਵਰੂਪ ਨਿਕਲਣ ਲੱਗਦਾ, ਦੋਵੇਂ ਚੋਬਦਾਰ ਪਿੱਠ ਕਦੀ ਨਹੀਂ ਕਰਦੇ, ਹੱਥ 'ਚ ਹੱਥ ਪਾ ਕੇ ਗੁਰੂ ਗ੍ਰੰਥ ਸਾਹਿਬ ਵੱਲ ਪਾਸੇ ਮੁੱਖ ਰੱਖਦੇ ਆ, ਪਿੱਛਲ ਪੈਰ ਚੱਲਦੇ ਆ, ਨਾਲ ਨਾਲ ਨਗਾਰਾ ਵੱਜ ਰਿਹਾ, ਸੰਗਤਾਂ ਹੱਥ ਜੋੜ ਕੇ ਖਲੋਤੀਆਂ ਨੇ। ਪਰ ਯਾਦ ਰੱਖਿਓ, ਮਜਬੂਰੀ ਦੀਆਂ ਨਹੀਂ, ਇਹ ਭੈ ਦੀਆਂ ਨਹੀਂ, ਇਹ ਪੈਸੇ ਦੀ ਖਾਤਰ ਨਹੀਂ, ਇਹ ਸੋਢੀ ਸੁਲਤਾਨ ਪਾਤਸ਼ਾਹ ਦੀ ਖੁਸ਼ੀ ਲੈਣ ਲਈ। ਮੈਂ ਇਹੋ ਜਿਹੀਆਂ ਸੰਗਤਾਂ ਵੇਖੀਆਂ ਨੇ ਜਿਹੜੀਆਂ ਰਾਤ ਨੂੰ 9 ਵਜੇ 10 ਵਜੇ ਜਦੋਂ ਪਾਲਕੀ ਜਾਂਦੀ ਉਦੋਂ ਉਸ ਵੇਲੇ ਆ ਕੇ ਬੈਠ ਜਾਂਦੀ। ਬਾਦਸ਼ਾਹ ਦੀ ਇੰਤਜ਼ਾਰ ਕਿੰਨੇ ਕਰਨੀ ਹੈ। ਅੱਗੇ ਨਗਾਰਾ ਵੱਜ ਰਿਹਾ, ਫੁੱਲਾਂ ਦੀ ਵਰਖਾ ਹੈ, ਪਾਤਸ਼ਾਹ ਆ ਰਹੇ ਨੇ, ਥੱਲੇ ਪਾਲਕੀ ਸਾਹਿਬ ਸਜਾਈ ਏ। ਗੁਰਮੁਖੋ ਇੱਥੇ ਤਾਂ ਤਰਲੇ ਮਾਰਦੇ ਨੇ, ਇੱਕ ਵਾਰੀ ਗੁਰੂ ਰਾਮਦਾਸ ਦੀ ਪਾਲਕੀ ਨੂੰ ਹੱਥ ਹੀ ਲੱਗ ਜਾਏ, ਪਾਲਕੀ ਨੂੰ ਮੋਢਾ ਲਾ ਦੇਈਏ। ਅੱਗੇ ਫਿਰ ਨਰ ਸਿੰਘਾ ਵੱਜਦਾ, ਰਣ ਸਿੰਘਾ ਨਹੀਂ, ਸਾਜ ਇਹ ਹੀ ਰਹਿੰਦਾ, ਜਦੋਂ ਲੜਾਈ ਹੁੰਦੀ ਉਦੋਂ ਰਣ ਸਿੰਘਾ ਬਣ ਜਾਂਦਾ, ਨਰ ਸਿੰਘਾ ਵੱਜ ਰਿਹਾ ਹੈ, ਸਤਨਾਮ ਦੀ ਧੁਨੀ ਆ ਰਹੀ ਹੈ, ਅੰਦਰ ਕੀਰਤਨ ਹੋ ਰਿਹਾ ਹੈ ਕਿ ਰਾਗੀ ਸਿੰਘ ਕਹਿ ਰਿਹਾ ਪਾਤਸ਼ਾਹ ਦੀਦਾਰ ਦਿਓ। ਜਦੋਂ ਮਹਾਰਾਜ ਦਾ ਅਸਵਾਰਾ ਅੰਦਰ ਜਾਂਦਾ ਹੈ, ਸਿੰਘ ਸਾਹਿਬ ਹਜ਼ੂਰ ਨੂੰ ਪਵਿੱਤਰ ਮੰਜਾ ਸਾਹਿਬ 'ਤੇ ਸਿੰਘਾਸਨ 'ਤੇ ਜਦੋਂ ਅਸਥਾਪਨ ਕਰਦੇ ਨੇ, ਆ ਗੁਰਮੁਖ ਪਿਆਰੇ ਤੁਹਾਡੇ ਕੋਲ ਬੈਠਿਆ, ਉੱਚੀ ਸਾਰੀ ਖਲੋ ਕੇ ਫਿਰ ਸਵਈਏ ਪੜ੍ਹਨੇ ਸ਼ੁਰੂ ਕਰਦੇ ਆ। ਇਹ ਪਾਤਸ਼ਾਹ ਦੇ ਚਿੰਨ੍ਹ ਨੇ। ਗੁਰਮੁਖੋ ਸੋਢੀ ਸੁਲਤਾਨ ਪਾਤਸ਼ਾਹ, ਉਹਦਾ ਦਰਬਾਰ ਵੀ ਵੀਰਾਨ ਨਹੀਂ,
ਉਹਦੀ ਪਾਲਕੀ ਵੀ ਵੀਰਾਨ ਨਹੀਂ, ਉਹਦੇ ਚੋਬਦਾਰ ਵੀ ਵੀਰਾਨ ਨਹੀਂ। ਸੱਚ ਇਹ ਵੇ ਕਿ ਜਦੋਂ ਪਾਤਸ਼ਾਹ ਸਿੰਘਾਸਨ ਤੇ ਬੈਠਦਾ ਤੇ ਹੁਕਮ ਬੋਲਦਾ, ਉਹਦੇ ਹੁਕਮ ਵਿੱਚ ਪਤਾ ਨਹੀਂ ਕਿੰਨਿਆਂ ਨੂੰ ਮਾਰ ਦਿੱਤਾ ਜਾਣਾ, ਕਿੰਨਿਆਂ ਨੂੰ ਸਜ਼ਾਵਾਂ ਦੇਣੀਆਂ ਨੇ, ਪਰ ਜਦੋਂ ਗੁਰੂ ਗ੍ਰੰਥ ਸਾਹਿਬ ਆਪਣਾ ਹੁਕਮ ਵਰਤਾਉਂਦਾ ਤੇ ਪੂਰੀ ਮਾਨਵਤਾ ਨੂੰ ਠੰਡ ਪੈ ਜਾਂਦੀ ਹੈ। ਇਹ ਸੋਢੀ ਸੁਲਤਾਨ ਦਾ ਦਰਬਾਰ ਹੈ। ਮੈਂ ਅਰਜ਼ ਕਰਾਂ ਇਹ ਦਰਬਾਰ ਸਾਹਿਬ ਸ਼ਬਦ, ਚਲੋ ਹੁਣ ਗੋਲਡਨ ਟੈਂਪਲ ਬਣ ਗਿਆ, ਸਾਰੇ ਖਿੱਚੀ ਜਾਂਦੇ ਹਾਂ ਗੋਲਡਨ ਟੈਂਪਲ ਗੋਲਡਨ ਟੈਂਪਲ। ਮੈਂ ਬੇਨਤੀ ਕਰਾਂਗਾ, ਗੁੱਸਾ ਨਾ ਕਰਿਓ, ਇੱਕ ਮੁਹਿੰਮ ਚਲਾਓ, ਗੋਲਡਨ ਟੈਂਪਲ ਮਤ ਕਹੋ, ਇਹ ਪਦਾਰਥਕ ਬਣ ਜਾਏਗਾ, ਪਰ ਇਹ ਪਦਾਰਥਕ ਨਹੀਂ, ਇਹ ਪਰਮਾਰਥਕ ਹੈ। ਗੁਰੂ ਗ੍ਰੰਥ ਸਾਹਿਬ 'ਚ ਹਰਿਮੰਦਰ ਦੇ ਤਿੰਨ ਅਰਥ ਨੇ। ਮੈਂ ਇੱਕ ਸੱਜਣ ਦੀ ਇੱਕ ਕਿਤਾਬ ਪੜ੍ਹੀ, ਵੇਖੋ ਬੇਈਮਾਨੀ ਕਿਉਂ ਕਰਨੇ ਆਪਾਂ ਅਰਥ ਕਰਦੇ ਹਾਂ। ਉਹ ਕਹਿੰਦਾ ਪੂਰੇ ਗੁਰੂ ਗ੍ਰੰਥ ਸਾਹਿਬ 'ਚ ਤਾਂ ਹਰਿਮੰਦਰ ਦਾ ਜ਼ਿਕਰ ਹੀ ਕੋਈ ਨਹੀਂ, ਉਹ ਡਿੱਠੇ ਸੱਭੇ ਥਾਂ ਦੇ ਅਰਥ ਹੀ ਹੋਰ ਕਰੀ ਬੈਠੇ। ਗੁਰੂ ਗ੍ਰੰਥ ਸਾਹਿਬ 'ਚ ਹਰਿਮੰਦਰ ਦੇ ਤਿੰਨ ਅਰਥ ਨੇ। ਇੱਕ ਹੈ ਹਰਿਮੰਦਰ, ਇਹੋ ਸੰਸਾਰਕ ਹੈ, ਜਗਤ ਵੀ ਹਰਿਮੰਦਰ ਹੈ। ਦੂਜਾ ਹਰਿਮੰਦਰ, ਇਹੋ ਸਰੀਰ ਹੈ, ਗਿਆਨ ਰਤਨ ਪ੍ਰਗਟ ਹੋਏ। ਤੀਜਾ ਇਸ ਹਰਿਮੰਦਰ ਦੀ ਸ਼ਬਦ ਹੈ, ਹਰ ਜਪੇ ਹਰਿਮੰਦਰ ਸਾਜਿਆ, ਸੰਤ ਭਗਤ ਗੁਣ ਗਾਵੇ ਰਾਮ। ਇਹ ਹਰਿਮੰਦਰ ਸਾਹਿਬ ਲਈ ਹੈ। ਅਰਜ਼ ਕਰਾਂਗਾ ਕਿ ਗੁਰੂ ਰਾਮਦਾਸ ਜੀ ਦਾ ਪਾਵਨ ਪਵਿੱਤਰ ਦਰਬਾਰ, ਇਹ ਜਿੰਨੇ ਵੀ ਸ਼ਬਦ ਜੁੜੇ ਨੇ ਇਹ ਸਾਰੇ ਪਾਤਸ਼ਾਹੀ ਨਾਲ ਜੁੜੇ ਨੇ। ਦਰਬਾਰ ਸ਼ਬਦ, ਹੁਕਮਨਾਮਾ ਸ਼ਬਦ, ਚੋਬਦਾਰ ਸ਼ਬਦ, ਚੰਦੋਵਾ ਸ਼ਬਦ। ਚੰਦੋਵਾ ਕੇਵਲ ਸਤਿਕਾਰ ਨਹੀਂ, ਚੰਦੋਵਾ ਉਸ ਚੀਜ਼ ਦੀ ਗਵਾਹੀ ਦਿੰਦਾ ਪਿਆ ਕਿ ਸੱਚੇ ਪਾਤਸ਼ਾਹ ਦਾ ਦਰਬਾਰ ਹੈ, ਇਹਦੇ ਚੰਦੋਵੇ ਚਵਰ ਤੇ ਛਤਰ ਨੇ ਕਦੀ ਖਤਮ ਨਹੀਂ ਹੋਣਾ। ਅਸੀਂ ਚਲੇ ਜਾਵਾਂਗੇ, ਸਾਡੀਆਂ ਪੀੜ੍ਹੀ ਦਰ ਪੀੜ੍ਹੀ ਅੱਗੇ ਚਲੀ ਜਾਵਾਂਗੀ, ਪਰ ਯਾਦ ਰੱਖਿਓ ਅੱਗੇ ਤਾਂ ਚੰਦੋਵਾ ਪਹਿਲਾਂ ਪਹਿਲਾਂ ਦਿਨਾਂ ਬਾਅਦ ਬਦਲਿੰਦੇ ਸਨ, ਅੱਜ ਤਾਂ ਰੋਜ਼ ਬਦਲਿਆ ਜਾਂਦਾ ਹੈ। ਰੋਜ਼ ਹਜ਼ੂਰ ਦਾ ਸਿੰਘਾਸਨ ਵਿਛਾਈ ਦੀ ਸੇਵਾ ਹੁੰਦੀ ਹੈ। ਇਹ ਜਿੰਨੇ ਸ਼ਬਦ ਨੇ ਗੁਰੂ ਰਾਮਦਾਸ ਦੀ ਸੱਚੀ ਪਾਤਸ਼ਾਹੀ ਦੇ ਚਿੰਨ੍ਹ ਨੇ। ਇਹ ਉਹ ਦਰਬਾਰ ਜਿੱਥੇ ਫਿਰ ਗੁਰੂ ਆਪਣਾ ਹੁਕਮ ਦਿੰਦਾ ਹੈ, ਅਤੇ ਤਾਂ ਹੀ ਮੈਂ ਇੱਕ ਵਾਰ ਅਰਜ਼ ਕਿਹਾ ਸੀ, ਕੀਤੀ ਸੀ ਕਿ ਧੰਨ ਸੋ ਤੇਰਾ ਥਾਨ ਹੈ, ਸੱਚ ਤੇਰਾ ਪੇਸ਼ਕਾਰਿਆ। ਅਤੇ ਭਾਈ ਸਾਹਿਬ ਜਦੋਂ ਮਿਲਦੇ ਆ ਮੈਂ ਕਹਿੰਦਾ ਹੁੰਦਾ, ਤੁਸੀਂ ਗੁਰੂ ਰਾਮਦਾਸ ਦੇ ਪੇਸ਼ਕਾਰੇ ਹੋ। ਪੇਸ਼ਕਾਰੇ ਦਾ ਮਤਲਬ ਹੁੰਦਾ, ਅਸਲ 'ਚ ਸ਼ਬਦ ਫਾਰਸੀ ਦਾ ਹੈ ਪੇਸ਼ਕਾਰਾ, ਪੰਜਾਬੀ ਵਿੱਚ ਮਹਾਰਾਜ ਨੇ ਇਹਨੂੰ ਪੇਸ਼ਕਾਰਾ ਵਰਤਿਆ। ਪੇਸ਼ਕਾਰੇ ਦਾ ਅਰਥ ਹੈ ਕਿ ਬਾਦਸ਼ਾਹ ਦੇ ਸਿੰਘਾਸਨ 'ਤੇ ਬੈਠਣ ਲੱਗਿਆਂ ਜਿਹੜਾ ਉਹਦੀਆਂ ਸ਼ਿਫਤਾਂ ਕਰਦਾ। ਤੇਰਾ ਥਾਨ ਧੰਤਾ ਯੋਗ ਹੈ, ਧੰਨ ਸੋ ਤੇਰਾ ਥਾਨ ਹੈ, ਸੱਚ ਤੇਰਾ ਪੇਸ਼ਕਾਰਿਆ, ਤੇਰੇ ਪੇਸ਼ਕਾਰੇ ਵੀ ਸਦੀਵ ਕਾਲ ਵਾਸਤੇ ਧੰਨ ਨੇ। ਮੈਂ ਅਰਜ਼ ਕਰਾਂਗਾ, ਸੋਢੀ ਸੁਲਤਾਨ ਪਾਤਸ਼ਾਹ, ਧੰਨ ਗੁਰੂ ਰਾਮਦਾਸ ਪਾਤਸ਼ਾਹ, ਸੱਚ ਇਹ ਵੇ ਕਿ ਉਹ ਅੱਜ ਵੀ ਆਪਣੇ ਤਖ਼ਤ ਉੱਤੇ ਪ੍ਰਕਾਸ਼ਮਾਨ ਹੋ ਕੇ ਸੰਗਤਾਂ ਦੀਆਂ ਝੋਲੀਆਂ ਭਰਦੇ ਨੇ, ਖਾਸ ਕਰਕੇ ਭੱਟਾਂ ਦੇ ਸਵਾਈਆਂ ਵਿੱਚ। ਚਲੋ ਇਹ ਤਾਂ ਚਲੋ ਬਾਹਰ ਦੇ ਚਿੰਨ੍ਹ ਵਰਤ ਲੈ, ਅਤੇ ਭੱਟ ਤਾਂ ਬੜੀ ਪਾਤਸ਼ਾਹੀ ਦਾ ਜ਼ਿਕਰ ਕਰਦੇ ਆ, ਸਤਿਗੁਰ ਖੇਮਾ ਤਾਣਿਆ, ਜੁਗ ਜੋਤ ਸਮਾਣੇ, ਅਣਪੋ ਨੇਜ਼ਾ ਨਾਮ ਟੇਕ ਜਿਤ ਭਗਤ ਅਗਾਣੇ, ਗੁਰੂ ਨਾਨਕ ਅੰਗਦ ਅਮਰ ਭਗਤਾਰ ਸੰਘ ਸਮਾਣੇ, ਇਹ ਰਾਜ ਜੋਗ ਗੁਰੂ ਰਾਮਦਾਸ ਤੁਮ ਹੋ ਰਾਜ ਜਾਣੇ। ਇਹਦੇ ਅਰਥ ਕੀ? ਦੇਖੋ ਅਸੀਂ ਆ ਕਨਾਤ ਲਾਈਏ ਨਾ ਜੀ, ਇੱਥੋਂ ਤੱਕ ਲੱਗੀਏ, ਬਾਹਰ ਬਾਹਰ ਦੇ ਸੰਗਤ 'ਤੇ ਨਹੀਂ ਲੱਗੀ। ਭੱਟ ਜੀ ਕਹਿੰਦੇ ਆ ਦੁਨੀਆਂ ਦੇ ਬਾਦਸ਼ਾਹ ਦਾ ਰਾਜ ਹੁੰਦਾ ਪਾਕਿਸਤਾਨ ਹੱਦ ਦੇ, ਇਸ ਤੋਂ ਅੱਗੇ ਵਾਲੇ ਦੀ ਮਦਦ ਮੋਦੀ ਨਹੀਂ ਕਰ ਸਕੇਗਾ, ਅਤੇ ਉੱਥੋਂ ਦਾ ਪ੍ਰਧਾਨ ਮੰਤਰੀ ਇੱਥੋਂ ਦੀ ਨਹੀਂ ਕਰ ਸਕੇਗਾ, ਉਹਨਾਂ ਦੀਆਂ ਖੱਦਾਂ ਨੇ। ਪਰ ਗੁਰੂ ਰਾਮਦਾਸ, ਤੁਸੀਂ ਇਹੋ ਜਿਹੀ ਚਾਂਦਨੀ ਚਾਂਦ ਦਿੱਤੀ, ਇਹੋ ਜਿਹੀ ਕਨਾਤ ਲਾ ਦਿੱਤੀ, ਪੂਰੀ ਮਾਨਵਤਾ ਤੇਰੇ ਚੰਦੋਵੇ ਥੱਲੇ ਆ ਜਾਏ ਅਤੇ ਤਾਂ ਵੀ ਘੱਟ ਨਹੀਂ ਪੈਣਾ, ਇਹ ਉਸ ਤੋਂ ਵੀ ਅੱਗੋ। ਜੁਗ ਜੂਤ ਸਮਾਣੇ, ਜੁਗ ਜੂਤ ਦਾ ਅਰਥ ਯੁੱਗਾਂ ਦੇ ਸਮੂਹ ਜੀਵ ਗੁਰੂ ਰਾਮਦਾਸ ਦੇ ਚੰਦੋਵੇ ਥੱਲੇ ਆ ਗਿਆ। ਸਤਿਗੁਰ ਖੇਮਾ ਤਾਣਿਆ, ਜੁਗ ਜੂਤ ਸਮਾਣੇ। ਅਗਲੀ ਗੱਲ, ਜੇ ਸੋਢੀ ਪਾਤਸ਼ਾਹ ਬੈਠਾ ਇਹਦੇ ਵਿੱਚ ਉਹ ਬੋਲਦਾ ਪਿਆ ਜਿਹੜਾ ਗੁਰੂ ਨਾਨਕ ਸਾਹਿਬ ਦੀ ਭਗਤੀ। ਇਸੇ ਕਰਕੇ ਉਸ ਦਿਨ ਸਵੇਰੇ ਆਪਾਂ ਵਿਚਾਰ ਕਰ ਰਹੇ ਸਾਂ ਕਿ ਸਤਿਗੁਰ ਨਾਨਕ ਭਗਤ ਕਰੀ ਇੱਕ ਮਨ, ਤਨ ਮਨ ਧਨ ਗੋਬਿੰਦ ਦੀਓ।
अंगद अनंत मूर्त निज धारी आगम ज्ञान रस रस्यो हियो गुर अमरदास करतार कियो बस वाह वाह करते आयो श्री गुरु रामदास जयो जय जग में तय हर परम पद पायो। पर पट साहब ने इन्नी कृपा की गुरु रामदास जी जयो जयो जे की उस तो पहला तीन पातशाहियां दी बख्शिश विच टिका के की। अगली गल जरा सवैया पढ़ने नानक नाम निरंजन जान्यो कीनी भगत प्रेम लिवलाई ताते अंगद अंग संग भयो शायर तिन शब्द सुरत कीनी वरखाई। चलो अस आप उस दिन वाचिया सी एक मेरी राय है मैं ठोसांगा नहीं मैं तो ही पढ़ांगा जो दरबार साहब पढ़िया जाता है पर विचार करन दा तां हक सब नूं है ना। असीं इह पढ़ने हाँ कि शब्द सुरत की नींव रखाई जदों उदाहरण दित्ती जाएगी ना जिथे कमल दा फुल होवेगा उत्थे भंबट दी उदाहरण नहीं आउणी। कदी सारी गुरबाणी च पढ़िया कि कमल दे फुल नूं भंबट बड़ा प्यार करदा है जिन्हों परवाना कहने उत्थे ही वरत्या जाएगा इहनूं भवरा बड़ा प्यार करदा। कमल ते फुल ते भवरे दा नेक है दीवा बलेगा ते पतंगे दा जिक्र चलेगा दीवे विच कदी भी भवरे दा जिक्र नहीं चलेगा। याद रखियो कि जदों असीं शब्द पढ़ने आ कि शब्द सुरत की नींव रखाई पर असल च शब्द सुरत दा सब तो वध जिक्र गुरु नानक साहब ने किया ते सिद्धां नूं इही कहा कि शब्द मेरा गुरु है सुरत मेरा चेला। कवन मूल कवन मत वेला तेरा कवन गुरु जिसका तू चेला। कहन लगे शब्द पवन आरंभ सतगुरु मत वेला शब्द गुरु सुरत तुन चेला। सुनियो शब्द सुरत की नींव रखाई पर जदों इत्थे शब्द वरत्या कि सतगुर नानक नाम निरंजन जान्यो कीनी भगत प्रेम लिवलाई ताते अंगद अंग संग भयो सायर सायर दरते समुंदर के गुरु अंगद देव गुरु नानक साहब दे नाल जुड़ के इन्ने असगा विराट हो गए समुंदर बन गए। चेते रखियो समुंदर विच नीयां नहीं रखिया जांदियां समुंदर विचो बदल उठ के बारिश ही करदे हुंदे। गुरु नानक साहब ने समुंदर बना दिता गुरु अंगद देव ने इन्नी बख्शिश की उन्हें शब्द सुर का मीह वरसा के रख दिता। जे चंगा लगे शायद स्वीकारो कभी महाराज कहिंदे आ ताते अंगद अंग संग भयो सायर। फिर किया कि उन्हें शब्द सुर की वरखा की शब्द सुरत कीनी वरखाई। इस करके यदी गवाही है गुरु अंगद देव के दरबार में बारिश होंगी है। हमने असी पाठ किया खोवै सिवत कसम दी नूर अरसों कुरसों झटिया है कीनी वरखाई। नूर अरसों करसों झटिया है कुरसों झटिया है तुद डिठे सच्चे पातशाह मल जन्म जन्म दी कटिया। तिन शब्द सुरत कीनी वरखाई गुर अमरदास की अकथ कथा है एक जी कछ कही न जाई सोडी सृज सगल तारन को अब गुरु रामदास को मिली बढ़ाई। धन गुरु रामदास सच्चा पातशाह जिहदे दरबार विच बरकतां मिलदियां ने अज भी रहमतां मिलदियां ने। ते मैं पिछे जो हुण कथा करके आया मैं तुहाडे तो तस्दीक कराउण लई कर रहा हूँ क्योंकि अमृतसर का एक एक वसनीक उन्हूं पता है गुरु रामदास दे घर च की बख्शिश। इशनान का जिक्र चलता नहीं बड़ा बड़ा खिंचते हैं साढ़े प्रचारक जब मैं हूँ पिछे हमने फतेहगढ़ चूड़िया तो आया एक दिन इशनान की गल चली मैं की कोई बोल रहा मैनू वो कोई लगा नहीं मैं इशनान करना तो मैं गवाही देंगा कि गुरु रामदास के दर का इशनान तन की मैल भी लाँदा तो मन की भी लाँदा। एक केवल बटरिंग नहीं जल के मजन जेगा तो वह नित नित मेंढक नावे। मैं चलो एक दलील दे दी मैं क्या मैं कोई दरबार साहब के सरोवर विचो डड्डू विखाओ प्रमाण तो दे दिता मेंढक नावे जैसे मेंढक तैसे होए नर। जदों आ छले लाया सी ना पानी वाला ट्रीटमेंट वाला गार दां ते डड्डू का बड़ा संबंध है जिथे चिक्कड़ होगा डब्बू डड्डू जरूर होगा
मैं स्पैशल आया, मैनू पता सी ज्ञानी ज्ञान सिंह ने संत लिखे, कथा मैं करनी है ते रबों उदो सेवा आ गई। गार निकलदिया मैं चार चवेरे घूमया, मैं पूछया, कहन लगे गार तो निकली है पर डड्डू कोई नहीं निकले। निकलिया जी कदे डड्डू? ज्ञानी ज्ञान सिंह लिखते ने कि गुरु रामदास के सरोवर विच ना कदी तुहानू बगला मिलेगा ते ना कदी डड्डू मिलेगा। उन्होंने शब्द लिखे ने, और बात साजन सुनो, कहूं साच बख्यात, दादर ने कादर रचियो इस तीर्थ में जात। तीर्थ शब्द माड़ा नहीं हुंदा, जे अमृतसर तीर्थ कह दिता माड़ा, तीर्थ दा लफ्ज ही अर्थ है पवित्र। वह कहते ने, और बात साजन सुनो, कहूं साच बख्यात, दादर ने कादर रचियो इस तीर्थ में जात, बहुत परीक्षा पर कर चुके, परखो और खास, ना डड रहे ना बोल है, इया कभी किस मास। हुण कदी तुसीं बेरी उत्ते बगले बैठे देखे जी? नहीं। गुरु रामदास दे दरबार दी वड्याई करो, सिखो। मैं अर्ज करना, जेड़े अनमत वाले ने ओ आउंदे ने मत्था टेक के। आ पिछले दिन मैनू किसे ने ये दिखाया जी, सच्ची मैं तां कोई फेसबुक नहीं चलांदा, ये भी एक बीमारी, इहदा भी इलाज कराने लई ट्रीटमेंट लई बड़ा टाइम लग जांदा। सच्ची जे बीमारी है, कैंसर तो भी खतरनाक हो गई। ये होर मैं तुहानूं दसां, ये भाई साहब दो चार मिनट ला लो। मैं ना कैलीफोर्निया जाना कथा करन, 21 साल हो गए मैं सिलीकोन वैली जाना, जिथे आ फेसबुक वाला एप्पल वाला, तो उत्थे उत्थे खोज हुंदी। उन्होंने सिद्ध कर दिता भी आने वाले समय च जिहड़े बच्चे ढाई ढाई तीन तीन साल के उंगलियां नाल फोन चलांदे आ, आने वाले समय च ये जिन्ने पोटे वरतते पे इन्हों का दिमागी संतुलन गवा जाएगा। समा पा के अखां ते असर होगा। ये सब कुछ चलता है जी, पर इस गलों असं समझ नहीं रहे। साढ़े घर न्याणे रोटी तां खांदे आ जे सामने कार्टून लगा होया, उन्हें रोटी नहीं पचती। गुरु रामदास के दरबार चौधन मैंने किसी दिखाया कि बीबी गाउन आई जी, आशा भोसले का जिक्र कर रहे, अखां भिजिया पईआं ने, मुसलमान आउंदा उहदियां अखां भिजिया ने। मैं सोचना सतगुरु सानू की हो गया, असी तेरे सिख कहाने हाँ, तेरे सरोवर को लंघते हो भी तेनू टिचरां करी जांदे। नहीं, गुरु रामदास जैसा कोई दरबार नहीं, इस वर्गा कोई घर नहीं। भाई वीर सिंह एक महापुरखां का जिक्र करते सन, शालोने वाले महापुरख संत गाथा च, वो आए, उन्होंने नाम नहीं सी किसी नूं पता, आए कीर्तन सुनिया, सारा दिन अंदर बैठे रहे, कीर्तन दी समाप्ति होई बाहर निकले, दूजे दिन फिर आ गए। कहिंदे आ, किसे पुछया कि की महसूस होया, वो शब्द वरते आ, राम आए पर चले गए, कृष्ण आए, कृष्ण जी आए, भगवान कृष्ण आए, शब्द वरते चले गए। कहिंदा अरे, पीर पैगंबर अवतार औलिए आए, पर समय से सभी चले गए। मैंने देखा गुरु रामदास आया, वो गया नहीं, मैंने तो कीर्तन में उनको देखा, मैंने कीर्तन में उनका दीदार किया है। मैं एक बेनती करांगा, दूजी एक उदाहरण तुहानू होर दे के समाप्ति करना। आप जी नूं पता होना, रविंद्र नाथ टैगोर एक मकीना लगातार इत्थे रह के कीर्तन सुनते सन। रविंद्र कोठी रेंट ते लैंदे सन, उदों रबाबी कीर्तन करते सन जी। प्रिंसीपल गंगा सिंह लिखते ने, मैनू मिल गए लाहौर, उन्हां दी किताब च कीर्तन दे सबजैक्ट थले फुटनोट है, वो कहिंदे टैगोर ते असीं इकट्ठे हो गए। हुण प्रिंसीपल गंगा सिंह दी अपनी गल सी विद्वता दी, टैगोर साहब मैनू मिल के कहिंदे आ भी जदों मैं दरबार साहब कीर्तन सुनना ते पता नहीं मेरे मन च चोरी दे फुरने उठदे। जदों भाई सुंदर सिंह सन कीर्तनी, शायद आप जी नूं पता हो, बाबा नानक सिंह जी कोल वी करदे ने, कहिंदे ने जदों भाई सुंदर सिंह कीर्तन करदे ने मेरियां अखां च पानी हुंदा है, नाल कदी कदी चोरी दा फुरना उठदा है। प्रिंसीपल गंगा सिंह कहिंदे, मैं सोचिया शायद कितें खंडा दी गल कर रहे है। कहिंदा नहीं, जदों ये कीर्तन करदे ने मन च फुरना उठदा, वो गुरु रामदास दे कीर्तनीए
अज चौकी तो बाद मैं तेनू चुरा के ले जा, तू सारी जिंदगी कीर्तन करी जा, मैं चौंकड़ा मार के सुनी जा, मैं कीर्तन सुनी जावा। फिर अंदरों आवाज आउंदी, नहीं सुंदर सिंह तेरे कीर्तन विच रांगी तां भरिंदा, तू गुरु रामदास दे बूहे विच बैठा। मैं इस करके बेनती करांगा, ये सच्चा पातशाह, ये सारे जिहड़ियां चीज़ां ने दरबार साहब की कोई चीज कोई कदी तर्क ना करियो, ये चोबदार, ये प्रशाद, ये हुक्मनामे, ये चंदोवे, ये तुलाई, ये इवन के गुरु रामदास के दरबार में बारों कुंडी को नहीं लगी। तुहानू पता है ना कि चारे दरवाजे नू बाहरों कुंडी कोई नहीं जिहड़े सेवा करदे, अंदर कुंडी है, बाहर कोई नहीं, क्योंकि रब दे बूहे बाहर दे कुंडे थोड़ा बंद हुंदे आ, अंदर दियां कुंडियां खोल के दर्शन हुंदे हुंदे आ, क्यों भी इस तरह है ना, बाहरों कुंडी कोई नहीं लगी, चारे दे चारे दरवाजे नू अंदरों कुंडी लगी है। आओ ऐसे दीन दयाल गुरु रामदास, तुसी खुशकिस्मत तो प्यारे हो। तो उस दिन मैं क्लीयर कर दिता सी मंजी साहब कि जिहड़े शब्द वरते ने अमृत सरिए अंदर सरिए, ऐसा शब्द ना कदी कहो। उत्थे मसंदा नूं कहा सी ते ओह अजे भी कायम ने कही, इन्ने तड़पे हुंदे पुछे कोई ना, मत्थे ते त्यूड़ी पाई हुंदी है कई वारी, ओ सारे अमृतसर नूं नहीं कहा। जे ये तुसी कहोगे अंदर सरिए ते फिर इहदे अर्थ करी की करोगे, वस दी सगन अपार अनूप रामदास पुर, हर हां नानक कसमल जाए नाए रामदास सर। सब का धन्यवाद। तो मैं जिथे भी जाना भाई साहब, मैं दो गल्लां ते जोर देना कि गुरु रामदास दे बूहे ते जरूर जाए। हुण साडे लीडर चलो बैठे भावें कमेटी वाले, मैं दिन क्या असी पिंडां च किवें प्रचार करी, मैं पिंडां नूं छड्डो, जिहड़े लख आई ते बिना बुलाया आउंदे ने इहनां नूं सांभ लो, यही प्रचार बड़ा हो जाऊ, लखां बंदे आ रहे आ। गुरमुखो कदी किसे थां ते 2000 बंदा इकट्ठा करो, फायर ब्रिगेड, एंबूलेंस, फर्स्ट एड, किन्ना समान इकट्ठा करी भरने, इत्थे लखां मत्थे टेकदे आ, किसे दे सिर च पीड़ भी नहीं हुंदी पई। सारे गुरु रामदास की कृपा नाल रिवाजे ने, ऐसे दीन दयाल सोढ़ी पातशाह जिन्हां नूं भाई साहब कहिंदे आ कि बैठा सोढ़ी पातशाह रामदास सतगुरु कहावै पूर्ण ताल खटाया अमृतसर विच जोत जगावै। इहनू भाई वीर सिंह लिखदे आ कि मणि गवाचिया सप दियो दुख पावदा, पुत गवाचिया मां जग नहीं भावदा। सुनो कहिंदे ने सप की मणि गवाच जाए। एक दिन मैं इत्थे बोलिया तो मैनू किसी दस्या भी, चलो हुण सारे दस दिंदे आ भी वह कहिंदे ने ये मूर्ख कित्थे सप मणि कित्ता सप नाल संबंध की। मैं कहा भी उहनू पता ही कोई नहीं सप दियां किस्मां किन्नियां हुंदियां। सप मणि बाहर कढ के पूर्णमाशी की रात नूं चटदा हुंदा, सप की मणि गवाच जाए उहदी मौत मणि वाला सप, पुत गवाच जाए मां का बुरा हाल। भाई साहब कहिंदे आ अंदर का रस गवाच जाए तो इन्ना दुख लगता जिवें मां का पुत गवाच जाता, कि फिर की करे। जिदा नितनेम टुट जाए, ये सारियां नूं दसो, जिदा नितनेम टुट जाए, जिदा रस टुट जाए, जिदा बाणी का